गुरु जी का खालसा वाहिगुरु जी की फतेह। प्यारे दा छोया, इस वक्त सिख चल दी टीम पहुंची है हैरिस पार्क सिडनी तो 15-20 किलोमीटर की दूरी पर है। जिस तरह के अपने ब्रिमिंगम दे विच सो रेड है, जिस तरह अपने साउथ हॉल दे विच भी जिहड़ा बहुत जगह ब्रॉडवे है मशहूर, जिहड़ा कि पंजाबियों का गढ़ है, दस दिता है पंजाबियों ने गोरियां नूं कि किदां बिजनेस करीदा है। हर एक वक्खो वक्खरे देश दे विच जिथे कि आम पंजाबियों के गढ़ हुंदे हन, इह वी एक हैरिस पार्क जिहड़ा है, इह वी एक एरिया है जिथे कि पंजाबियों दे बाजार है, जिदा सो रोड बड़ी मशहूर है। तो इत्थे हर एक तरह का जिहड़ा है वह रेस्टोरेंट है। तो वेख रहे हैं आपां सिख चैनल दी अख दे नाल, ते तुहानूं विखा रहे हैं इत्थे दे रेस्टोरेंट। तो आ रहा है बिलूस रेस्टोरेंट, तो साढ़े नाल सरदार कलविंदर सिंह जिहड़े आ, सिख कलविंदर सिंह जिहड़े कि सिख चैनल दे नाल बड़ा प्यार करते, वह भी आ। कलविंदर सिंह जी, वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। जी तुसीं भी फिर अज इत्थे घूमदे फिरदे आ? हाँ जी, पहला तो सारी सिख टीम अपनी सिख चैनल जो यूके की टीम वीर जगतार सिंह वीर लाली इत्थे पहुँचे ने, तुहाडा विशेष तौर पर बहुत बहुत धन्यवाद। तुसीं इन्नी दूरों चल के साडे आस्ट्रेलिया की कवरेज करन आए हो, तो वीर जी बल साहब का धन्यवाद जिहड़े कि सारे सिख भाईचारे नूं अराउंड द वर्ल्ड कवरेज करदे हो। सो तुहानूं पहलां तां जी दिलों जी आया नूं बहुत बहुत थैंक यू। तो साढ़े नाल होर भी भाई भाई साहब जी, भाई साहब जी वाहिगुरू जी का खालसा फतेह। वाहिगुरू जी खालसा वाहिगुरू जी फतेह। अपना शुभ नाम? सुहिंदर सिंह। सुहिंदर सिंह जी तारियाल साहब, आप की काम की करते जी? इतने मैं इतने जी ऑपरेशन मैनेजर हैगा इंफ्रास्ट्रक्चर कंपनी, कोई 26-27 साल हो गए आस्ट्रेलिया आया नूं। पिछों अपना कड़ा एरिया? पिछों मैं मेनली चंडीगढ़ तो, जिनी मुढ़ली सिक्ख्या सारी चंडीगढ़ हुई है, उत्थे यूनिवर्सिटी, फिर मैं उत्थे इंडिया च IIT खड़गपुर उत्थों मैं मास्टर्स की, तो मोहाली दे विच फिर अपना इंडियन स्पेस जिहड़ी रिसर्च ऑर्गनाइजेशन है उन्हां दा अदारा हैगा अजकल सेमीकंडक्टर कॉम्पलैक्स, उत्थे मैं पहली जॉब शुरू की। 1991 फिर आस्ट्रेलिया इत्थे आना होया। एक अपने गीत भी हुंदा वे चंडीगढ़ रहण वाले मैं पिंडा वाला मिले ना नज़ारा। तो ये एक आपां इत्थे एक पिंड दे विच आए हैं इत्थे, तो वेखो ये सिडनी दे एरिया सानू आजाद आ गया जिदा सो रोड आ ब्रिमिंगम दे विच। तो ये बारे तुसीं की थोड़ी जी दसना चाहोगे, क्योंकि वेखो शॉपां ही शॉपां देख रही पंजाबियों का गढ़ लग रहा। देखो जदों असीं आए सीगे तां उदों कोई टामी टामी शॉप होया करती सी इत्थे, कोई 26-27 साल पहलां दी गल है। जे इंडियन रेस्टोरेंट हुंदा सी सानू सिटी दे विच जाणा पैंदा सी घंटा ड्राइव करके, पर हौली हौली जिहड़ा पैरामेटा CBD है इहदे नाल ही ये जिहड़ा सबर्ब हैगा हैरिस पार्क, इत्थे एक दुकान आई, फिर 2-3-4, हुण इस वेले घट्टो घट 25-26 मेरा ख्याल 50 दे करीब रेस्टोरेंट हैगे है। डिफरेंट वराइटीज़ ने इंडिया तो, पंजाबी या साउथ इंडियन, चाइनीज़, इंडियन स्टाइल, तो कई तरह के जड़े पकवान ने इत्थे थानू मिल जाते हैं। सो आई थिंक वो जड़ा हुण छोटे पद्धर तो शुरू होया सी, हुण इह क्योंकि इमीग्रेशन बहुत हुई है अजकल पिछले 10 सालों च, तो उहदे नाल रौनकां होर वधिया ने। सो आ बिलूस रेस्टोरेंट लिखा, तो ये आपां वेखीए चलीए अंदर के कौन आ इत्थे? कलविंदर सिंह जी बहुत ही अजीज दोस्त सुखा सिंह, उहदा रेस्टोरेंट आ बिलूज। होर इत्थे बहुत तकरीबन 25-30 रेस्टोरेंट ने AC लाइन दे विच, इहनूं विग्रम स्ट्रीट कहिंदे ने जो हैरिस पार्क दी, इह आस्ट्रेलिया दा इक इहनूं लिटल इंडिया नाम दे दित्ता गया। तो तकरीबन इह सुखा वीर दे दसण मुताबक इत्थे 3,000 दे करीब जिहड़ी सीट हैगी आ, ते फ्राइडे सैटरडे रात नूं जिहड़ा इह तकरीबन सारे रेस्टोरेंट फुल हुंदे ने। तिल मारिया थले नहीं रखता, आओ अंदर मिलते हैं। तो सुखा सिंह जी का नाम जिदा रेस्टोरेंट आ? सुखा सिंह। वाह जी वाह, वाह जी वाह।
जी वाह खालसा फतेह जी वाहेगुरू फतेह जी भाई भाई जी सिख चैनल यूके वाले हैं सिख चैनल का नाम सुने बहुत सुने जी थोड़ा जगतार सिंह भाजी थोड़ा भी बहुत सुने जी किस तरह जानते सिख चैनल सिख चैनल जी बस जी सिखी वास्ते कम्यूनिटी वास्ते बहुत वधिया काम कर रहे तुसीं सारे सारे वर्ड तुसीं मशहूर है प्यारे दर्शको किसे की जबानी सुनिए फिर नज़ारा आता वर्ल्ड के जिते भी कोने कोने जाने साड़ी यूनिफॉर्म वेख के ते साड़ी फेस वेख के ये भी सिख माण है सानू सिख चैनल ते सेवादार होने का कि जान पछाण बनाई सिख चैनल ने ते ये जेड़े आ ये भाई सुखा सिंह जेड़े आ ये मालक है इत्थे ते तुसी किहड़ा अपना पिंड आ पिछे ते किन्ना चिर इत्थे आए मैं जी खास पटियाले तो जी ते कोई भी इक्की साल हो गए जी इत्थे वाह जी वाह भी इक्की साल ते हुण नाले पुण ते नाले फलियां नाल आप खांदे जे नाले कम्यूनिटी इत्थों ਕਿਹੜੇ ਕਿਹੜੇ ਇੱਥੇ ਕੰਟਰੀ ਦੇ ਲੋਕ ਆਉਂਦੇ ਆ ਦੇਖੋ ਜੀ ਸਾਡੇ ਕੋਲ ਆਪਣੇ ਪੰਜਾਬੀ ਅਤੇ ਇੰਡੀਅਨ ਭਾਈਚਾਰੇ ਨੂੰ ਛੱਡ ਕੇ ਸਾਡੇ ਕੋਲ ਜ਼ਿਆਦਾ ਗੋਰੇ ਬਹੁਤ ਆਉਂਦੇ ਨੇ ਜੀ ਜਿਹੜੇ ਆ ਚਾਈਨੀਜ਼ ਸਾਰੇ ਸਾਰੇ ਵਰਲਡ ਵਾਈਡ ਜਿੰਨੇ ਸਾਡਾ ਰੈਸਟੋਰੈਂਟ ਮੇਰੇ ਖਿਆਲ ਸਿਡਨੀ ਦਾ ਨੰਬਰ ਵਨ ਇੰਡੀਅਨ ਰੈਸਟੋਰੈਂਟ ਜੀ ਸਾਰੇ ਮਸ਼ਹੂਰ ਹੈ ਜੀ ਹਾਂ ਅਤੇ ਬੱਲੇ ਬੱਲੇ ਰੌਣਕ ਤੁਸੀਂ ਇੱਥੇ ਦੇਖ ਸਕਦੇ ਹੋ ਤੁਸੀਂ ਆ ਕੇ ਹੋਰ ਜ਼ਿਆਦਾ ਰੌਣਕ ਲੱਗ ਜਾਣੀ ਜੀ ਹੁਣ ਕਿਉਂਕਿ ਜਦੋਂ ਤੁਹਾਡੀ ਐਡਵਰਟਾਈਜਮੈਂਟ ਹੋ ਗਈ ਸਾਰੇ ਵਰਲਡ ਦੇ ਵਿੱਚ ਤਾਂ ਬੱਲੇ ਬੱਲੇ ਹੋ ਗਈ ਫਿਰ ਤੁਸੀਂ ਹੋਰ ਕੁੱਕ ਰੱਖੋ ਹੋਰ ਚੇਰਾਂ ਲਿਆਓ ਕਿਉਂਕਿ ਸਿੱਖ ਚੈਨਲ ਜਿੱਥੇ ਇੱਕ ਵਾਰੀ ਦਿਖਾਲ ਦਿੰਦਾ ਨਾ ਉਹ ਤਾਂ ਫਿਰ ਬੱਲੇ ਬੱਲੇ ਹੋ ਜਾਂਦੇ ਮਿਹਰਬਾਨੀ ਥੈਂਕ ਯੂ ਆ ਭਾਈ ਸਾਹਿਬ ਆ ਇੱਥੇ ਭਾਈ ਸਾਹਿਬ ਜੀ ਵਾਹਿਗੁਰੂ ਖਾਲਸਾ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਡਾ ਕੀ ਨਾਮ ਆ ਮੇਰਾ ਨਾਮ ਹਰਜੀਤ ਸਿੰਘ ਹੈ ਜੀ ਹਰਜੀਤ ਸਿੰਘ ਜੀ ਇਹ ਸਿੱਖ ਚੈਨਲ ਕਦੀ ਵੇਖਿਆ ਹਾਂਜੀ ਹਾਂਜੀ ਦੇਖਿਆ ਜ਼ਰੂਰ ਹਰ ਵਕਤ ਦੇਖਦੇ ਰਹਿੰਦਾ ਕੁਲਵਿੰਦਰ ਸਿੰਘ ਨੇ ਮੈਨੂੰ ਦੱਸਿਆ ਸੀਗਾ ਸਿੱਖ ਚੈਨਲ ਬਾਰੇ ਉਦੋਂ ਦਾ ਮੈਂ ਦੇਖਦਾ ਲਾਸਟ 2 ਸਾਲ ਤੋਂ ਜੀ ਵਾਹ ਜੀ ਵਾਹ ਕਿਸ ਤਰ੍ਹਾਂ ਲੱਗਦਾ ਬਹੁਤ ਵਧੀਆ ਜੀ ਬਹੁਤ ਵਧੀਆ ਸੇਵਾ ਕਰ ਰਹੇ ਹਾਂ ਸਿੱਖ ਸਿੱਖੀ ਦੀ ਹੋਰ ਦੁਨੀਆ ਦੀ ਹਾਂਜੀ ਅਤੇ ਨਾਲ ਤੁਹਾਡੇ ਹੋਰ ਭਾਈ ਸਾਹਿਬ ਆ ਵਾਹ ਜੀ ਵਾਹ ਵਾਹ ਜੀ ਵਾਹ ਵੇਖੋ ਕਿੰਨਾ ਵੇਖੋ ਪਿਆਰ ਵੇਖਣਾ ਹੋਵੇ ਤਾਂ ਇੱਥੇ ਪਤਾ ਲੱਗਦਾ ਕਿ ਆਪਣੇ ਸਰਦਾਰ ਜੀ ਬੈਠੇ ਆ ਅਤੇ ਨਾਲ ਇਹਨਾਂ ਦੇ ਦੋਸਤ ਵੀਰ ਮੁਸਲਮਾਨ ਜੀ ਬੈਠੇ ਆ ਕਿਉਂਕਿ ਇਹ ਗੁਰੂ ਨਾਨਕ ਦੇ ਘਰ ਨੇ ਕਿੱਡਾ ਤਕੜਾ ਪਰਉਪਕਾਰ ਕੀਤਾ ਕਿ ਸੱਚਖੰਡ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜਿਹਨੂੰ ਗੋਰੇ ਗੋਲਡਨ ਟੈਂਪਲ ਕਹਿੰਦੇ ਆ ਉਹਦੀ ਨੀਂਹ ਵੀ ਮੁਸਲਮਾਨ ਮੀਆਂ ਵੀਰ ਫਕੀਰ ਜੀ ਕੋਲੋਂ ਰਖਾਈ ਕਿਉਂ ਰਖਾਈ ਮਨੁੱਖਤਾ ਨੂੰ ਇੱਕ ਮਾਲਾ ਦੇ ਮਣਕੇ ਦੇ ਵਿੱਚ ਪਰੋਇਆ ਗੱਲ ਵੱਖਰੀ ਆ ਕਿ ਸਿਆਸਤਦਾਨ ਜਿਹੜੇ ਆ ਉਹ ਇਸ ਚੀਜ਼ ਨੂੰ ਦੂਰੀਆਂ ਬਣਾਈ ਰੱਖਦੇ ਆ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਆ ਕਿ ਹੁਣ ਕਿੰਨਾ ਚੰਗਾ ਕੰਮ ਕਰ ਰਿਹਾ ਕੋਈ ਵੀ ਪਿੰਡ ਦਾ ਸਰਪੰਚ ਹੋਵੇ ਮੁੱਖ ਮੰਤਰੀ ਹੋਵੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਰਾਸ਼ਟਰਪਤੀ ਹੋਵੇ ਲੋਕ ਇਹ ਨਹੀਂ ਵੇਂਦੇ ਇਹਨੇ ਕਿੰਨਾ ਚਿਰ ਰਾਜ ਕੀਤਾ ਨਾ ਲੋਕ ਇਹ ਵੇਂਦੇ ਆ ਇਹਨੇ ਕੰਮ ਕੀ ਕੀਤੇ ਆ ਸੋ ਮੈਂ ਤੁਹਾਨੂੰ ਤੁਹਾਡਾ ਨਾਂ ਪੁੱਛਣ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਵਾਂ ਤੁਹਾਡਾ ਜਿਹੜਾ ਪ੍ਰਧਾਨ ਮੰਤਰੀ ਬਣਿਆ ਮੁੰਡਾ ਇਮਰਾਨ ਖਾਨ ਅਤੇ ਪਹਿਲਾਂ ਤੁਹਾਡੇ ਨਾਲ ਥੋੜ੍ਹੀ ਜਾਣ ਪਛਾਣ ਕਰ ਲਈਏ ਜੀ ਤੁਹਾਡਾ ਨਾਮ ਕੀ ਹੈ ਇਜਾਜ਼ ਖਾਨ ਮੇਰਾ ਨਾਂ ਹੈ ਜੀ ਮੈਂ ਲਾਇਲਪੁਰ ਤੋਂ ਹਾਂ ਇੱਥੇ ਰਹਿੰਦੇ ਹਾਂ ਮੈਨੂੰ 25-26 ਸਾਲ ਹੋ ਗਏ ਨੇ ਅਤੇ ਮੈਂ ਇੱਥੇ ਸੋਲਿਸਟਰ ਹਾਂ ਵਾਹ ਜੀ ਵਾਹ ਵਾਹ ਜੀ ਵਾਹ ਤੁਸੀਂ ਵਕੀਲ ਬੜੇ ਤਕੜੇ ਹੈ ਜੀ ਜੀ ਵਕੀਲ ਹਾਂ ਜਨਾਬ ਵੀ ਵਕੀਲ ਨੂੰ ਦੇਹੀ ਹਾਂਜੀ ਉਹ ਵੀ ਵਕੀਲ ਸੀ ਗਾਂਧੀ ਜੀ ਵੀ ਵਕੀਲ ਸੀਗੇ ਸਾਰੇ ਵਕੀਲ ਹੀ ਹੁੰਦੇ ਨੇ ਪੁਆੜਾ ਪਾਇਆ ਹੀ ਵਕੀਲਾਂ ਦਾ ਹੈ ਸਹੀ ਅਤੇ ਅੱਜ ਤੁਸੀਂ ਵੇਖੋ ਇੰਡੀਅਨ ਰੈਸਟੋਰੈਂਟ ਵਿੱਚ ਬੈਠੇ ਜੇ ਸੁਖਾ ਸਿੰਘ ਦੇ ਨਾਲ ਬੈਠੇ ਜੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਜੇ ਉਹ ਤਾਂ ਇੱਕ ਦੋਸਤੀ ਆ ਇਮਰਾਨ ਖਾਨ ਨੇ ਹੱਥ ਵਧਾਇਆ ਕਰਤਾਰਪੁਰ ਦੇ ਲਾਂਘੇ ਦਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਰਤਾਰਪੁਰ ਦੇ ਲਾਂਘੇ ਬਾਰੇ ਬਾਈ ਜੀ ਉਹਨੇ ਤਾਂ ਹੁਣ ਕੀਤਾ ਨਾ ਅਤੇ ਅਸੀਂ ਤਾਂ ਸਮਝਦੇ ਹਾਂ ਕਿ ਸਾਡੇ ਆਪਣੀ ਪਰਿਵਾਰ ਹੈ ਸਾਡੀ ਮੇਰੀ ਆਪਣੀ ਫੈਮਿਲੀ ਹੈ ਮੇਰੇ ਕੋਲ ਇੰਡੀਅਨ ਕਮਿਊਨਿਟੀ ਜਿਹੜੀ ਹੈ ਉਹ 80-90% ਜਿਹੜਾ ਹੈ ਉਹ ਮੇਰੇ ਕੋਲ ਕਲਾਇੰਟ ਪੰਜਾਬੀ ਕਮਿਊਨਿਟੀ ਦਾ ਹੈ ਅਤੇ ਮੈਂ ਤਾਂ ਆਪਣੇ ਆਪ ਨੂੰ ਅੱਧਾ ਜਿਹੜਾ ਉਹ ਮੇਰੀ ਆਪਣੀ ਕਮਿਊਨਿਟੀ ਮੈਨੂੰ ਕਹਿਣ ਲੱਗ ਪਈ ਹੈ ਕਿ ਆਜ਼ਾਦ ਖਾਨ ਜਿਹੜਾ ਉਹ ਸਰਦਾਰ ਹੋ ਗਿਆ ਅਤੇ ਮੇਰੇ ਵਾਸਤੇ ਫਖਰ ਦੀ ਗੱਲ ਹੈ ਜੇ ਮਾਇੰਡ ਨਾ ਕਰੋ ਕੁਦਰਤੀ ਗੱਲ ਹੈ ਕਿ ਦੁਨੀਆ ਦਾ ਕੋਈ ਵੀ ਧਰਮ ਹੈ ਸਾਰਾ ਸਲਾਉਣ ਯੋਗ ਆ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਪਰ ਜੇ ਆਪਾਂ ਕੁਦਰਤ ਦੇ ਨਜ਼ਾਰੇ ਵੱਲ ਜਾਈਏ ਤਾਂ ਜਿਹੜਾ ਵੀ ਬੱਚਾ ਪੈਦਾ ਹੁੰਦਾ ਸਰਦਾਰ ਹੀ ਹੁੰਦਾ ਬਿਲਕੁਲ ਇਸੇ ਤਰ੍ਹਾਂ ਹੀ ਹੈ ਤੁਸੀਂ ਕਰਤਾਰਪੁਰ ਦੇ ਬਾਰੇ ਕੀ ਕਹਿਣਾ ਚਾਹੋਗੇ ਡਾਲਾਂਗਾ ਉੱਥੇ ਗਏ ਜਾਂ ਬਾਈ ਜੀ ਅਸੀਂ ਤਾਂ ਇੱਥੇ ਮੁਬਾਰਕ ਦੇਣ ਵਾਸਤੇ ਗੁਰਦੁਆਰੇ ਗਏ ਹਾਂ ਬਲਕਿ ਅਸੀਂ ਲੱਡੂ ਲੈ ਕੇ ਗੁਰਦੁਆਰੇ ਗਏ ਹਾਂ ਜਾ ਕੇ ਹੱਥ ਬੰਨ੍ਹ ਕੇ ਬੇਨਤੀ ਕਰਕੇ ਮਾਫ਼ੀ ਵੀ ਮੰਗੀ ਹੈ ਕਿ 70 ਸਾਲ ਸਾਨੂੰ ਲੱਗ ਗਏ ਨੇ ਇਹ ਲਾਂਘਾ ਖੋਲ੍ਹਣ ਲੱਗੇ ਹਾਂ ਅਤੇ ਸਾਡਾ ਜਿਹੜਾ ਇਮਰਾਨ ਖਾਨ ਹੈ ਉਹਨੇ ਰੀਅਲਾਈਜ਼ ਕੀਤਾ ਔਰ ਰੀਅਲਾਈਜ਼ ਕਰਨ ਤੋਂ ਬਾਅਦ ਉਹਨੇ ਤੁਹਾਡਾ ਜਿਹੜਾ ਮੱਕੇ ਦਾ ਸਫ਼ਰ ਹੈ ਉਹ ਆਸਾਨ ਕਰਨ ਦਾ ਵਾਅਦਾ ਕੀਤਾ ਅਤੇ ਅਸੀਂ ਤਾਂ ਬੜੇ ਖੁਸ਼ ਹਾਂ
और असी तुहानू मुबारक देने आ तुहाडे सारे तुहाडे चैनल दी विसासत नाल सारी सिख कम्यूनिटी जिन्नी भी दुनिया दे विच रहिंदी है उन्हां नूं इनवाइट भी कर रहे हैं कि वो पाकिस्तान आओ और आके पाकिस्तान च प्यार वेखो पाकिस्तानियों का पाकिस्तानी पंजाबियों का प्यार वेखो तुहाडे नाल किवें है कारना जी पंजाबी चाहे पाकिस्तान च चाचा इधर आ पंजाबियों की हर एक थां बल्ले बल्ले आ सत्तां समुंदरां तों पार जिन्हां नूं ये थोड़ी गिणती दसदे ने सब तों वध मार के मारिया हर एक कंट्री दे विच तुहानूं पंजाबी मिलू और दिल दे दरिया बंदे आ दिल दे दरिया कोई शक नहीं कोई शक नहीं ये वे कि बंदा पंजाबी तुरिया जांदा होवे सड़क दे उत्ते मैनूं तां नज़र आ जावे कि पंजाबी जिहा लगदा है तो मैं उन्हूं हैलो या सलाम करन तों बगैर तां लंघदे ने मेरी तां इंज आदत है कि पंजाबी मैनूं दूरों तुरिया नज़र आ जावे मेरा दिल हुंदा कि भी इस बंदे नाल इक जफ़ी जरूर पाई जावे इहदे नाल इक दिल सांझा कीता जावे इहदे नाल हैलो हैलो जरूर कीती जावे ये पता नहीं लैंग्वेज का मां बोली का असर है या पानी का असर है या मिट्टी का असर है ये 25-26 साल आस्ट्रेलिया रेंद्या हो भी अंदरों मेरे हाले वो पिंड बहर नहीं निकलिया निकल भी नहीं सकता सो ताड़ा बहुत बहुत धन्यवाद तो सिख चैनल यूके ते हाँ गुरु नानक की सिखी का प्रचार कर रहे हैं गुरु नानक ने कहा अवल अल्लाह नूर पाया कुदरत दे सब बंदे एक नूर ते सब जग उपजया कौन कले भले कौन मंदे ते सिख चैनल बारे की कहना चाहो एक ओमकार मेरा ख्याल है कि जे एक ओमकार जड़ी है और दूजे पासे अगर मुसलमानों का ला इला इल्लल्लाह सोचा जाए कि एक ओमकार का मतलब है कि दुनिया का एको ही मालक है ला इला इल्लल्लाह का मतलब है कि एको ही है सो सारे ही कहिंदे आ कि गॉड एक आ पर आपां सारे जिहड़े आ भाईचार करना चाहिए वा नफरत नूं भुला देना चाहिए तो जिहड़ा भी बंदा रब दे नाल जुड़िया वा उहदे विच कदी वैर नहीं हुंदा कदी किसे दा माड़ा नहीं सोच सकदा हाँ जी तो रब राखा फिर आपां मिलदे इसे तरह प्यार बनाई रखे मनुखता दा थैंक यू वेरी मच सो ये सन वकील साहब मुसलमान वीर जिहड़े के आप वेख रहे जी कि जदों अपने पंजाबी सरदार जांदे आ हसन अब्दाल ननकाणा साहब तो मुसलमान वीर उन्हां नूं अखां दीआं पलकां ते भालदे आपो अपने घरीं खड़दे आ काश साढ़े जिहड़े आ सियासी लोग इहनूं तरोड़ मरोड़ के पिछना करन अपना नाम की नौजवान मेरा नाम सिप्पी गरेवाला जी सिप्पी वाह जी वाह सिप्पी गरेवाला तो हाँ जी हाँ जी हाँ जो पंजाबी दे बहुत मशहूर गीतकार ने इन्हां दे ब्रदर गिप्पी गिप्पी गरेवाल जो फिल्मां दे पंजाबी फिल्मां दे एक्टर भी ने उन्हां दे वड्डे ब्रदर ने वाह जी वाह ते ओह गाउण गाण किस तरह लगे उन्हां दा क्योंकि भरा इकट्ठे हुंदे आ ते ओह इक आम कहावत आ वी सारे पंजाबी चाहे मुसलमान आ सारे पहलवान हुंदे आ छोटे हुंदे कबड्डी खेडणी फुटबाल छालां मारनियां ते सारे गायक हुंदे आ क्योंकि कोई ना कोई गुणगुणाउंदे रहिंदे आ ते अपने भरा बारे किस तरह दस्सो किद्दां इह गायकी दे खेत्र जिन्नियां मल्लां मारियां नहीं उह शुरू तों ही उहनूं सीगा शौक जिवें जदों बचपन च सी ना स्कूलां तों ही उह मतलब माड़ा मोटा जिवें प्ले करने प्ले ज़्यादा करदा हुंदा सी गाउण दा शौक उहनूं काफ़ी मतलब बाद च सानूं लग्गिया वी इह हुण इहदे च सिंगिंग दा वी है कुछ ना कुछ ते फिर किन्ने चिर बाद उहने फेमस होया फेमस होया जिवें आपां कह दईए वी कोई 22-23-24 साल दी उमर च जा के अच्छा पहला किहड़ा गीत सी उहदा पता हाँ पता जिवें उहदा फेमस गीत होया इक सीगा गीत भावें फुलकारी उत्ते बेल बूटियां मित्रां दे पा दे चादरे ते पा दे मोर ने ब्रदर जे के अपनी जिहड़ी गायकी आ पंजाबी उहनूं तरोड़ मरोड़ के जिहड़ा वा ओ होर ढंग नाल पेश कीता जांदा कहिंदा मतलब कई इहो जिहे गीत गीत जिहड़े गायक गाउंदे आ जिहड़े कि धीआं भैणां च बहि के सुणे नहीं जांदे की गायकां नूं की सुनेहा देणा चाहोगे नहीं नहीं देखो कुछ चीज़ां तां ना अपने कल्चर च ही आ इदां पुराणियां जिवें पुराणा अपना कल्चर आ देखो उहदे च जिवें रिलीजियस पार्ट भी हैगा बड़ा वधिया ते कुछ कल्चरल पार्ट इदां दा भी हैगा है ना भी जिहड़ा भी लोक शुरू तों कुछ लोग उन्होंने सुनना पसंद करते कुछ नहीं पसंद कर सकते पर आप देखो ये भी जरूर कहने भी अपने पार्ट से तुम देखो जो तुम जिन्ना वधिया गा सकते हो गाओ है ना पर कई बार की है भी लोगों ए भी लगता जिहड़ा लोग दूजा पार्ट भी गाँव है उन्होंने भी ए लगता वा भी ये भी एक साडे कल्चर का हिस्सा वा मैनू लगता कि ना कि हो सकता कुछ गलत भी करी जाते उन्होंने अपना सिख चैनल हाँ जी हाँ जी सिख चैनल बहुत वधिया काम कर रहे जी सानू बड़ा माण
तो सर असं अपने आप चाहे है नहीं गए पूरे भेस के पर बहुत प्राउड फील करते क्योंकि जिन्हें भी आप वतना तो बहर रही 60-70% पहला ताडे अर्गे हाँ आप भी जो बाबा बख्श बड़ा चंगा मैसेज इन्होंने दिता वा भी बड़े दोस्त ने जी जे जिमें उ काके कुके होनी जे पहला दूजे भेज से हम पूरे प्रॉपर सही भेज च आ गए ताडे भी कृपा कर बड़ा वधिया मैसेज आ गया जेडे गीतकार अजे गीत गाउण जे धियां भैन ज परिवार च बह के आप जे सुन सकी क्योंकि भी इन्हों की सेवा वा चंकी लैंड से लाना सो बड़ा मन खुश हो सुखा सिंह जी ताे तो होटल के रेस्टोरेंट बल्ले बल्ले बड़िया महान हस्तियां आदिया तो किस तरह कहना किस तरह लगता जो तीन नवे तो नवे अपने गाहकों मिलते जे हर एक तरह के हर एक कंट्री के इतने जोड़े आडे कस्टमर आते सब तो पहले तो मैं इनू एज अ ब्लैसिंग तौर पर लैंना जी क्यों बहुत वधिया यार दोस्त ने इत्थे साडे ते सारे इत्थे आके वधिया दिल दीआं गल्लां करदे ते रिलैक्स हुंदे आ ते बहुत वधिया हाँ जी ते तुसीं जिस तरह एक रेस्टोरेंट के मालक जे गुरु ने कृपा कीती तुहाडे तुसीं कोई कुकिंग भी जाणदे आ करना जां कि नहीं मैं कुकिंग का शौक तो शुरू तो सी पर कदे कमर्शियल तौर ते नहीं कीता सीगा फिर जिहड़े रेस्टोरेंट दे जिहड़े असली फाउंडर ने बिल्लू भाजी उन्होंने जो रिटायर होने बारे सोचा फिर उन्होंने कहा भी सुखे भी तू एक यहोजा बंदा जिहड़ा हैड बड़े काम में जाए कैरी ऑन कर सकता क्यों कम्यूनिटी का प्यार तो मेरा बहुत ज़्यादा है तो सपोर्ट चलते ही यहोजे बिजनेस ताजा जो कम्यूनिटी के नाल हो क्योंकि दुनिया के किसी भी कोने के कोई भी जी बिजनेस आ शॉप आ वह जरा टेल के उत्ते कासे ते बंदा हुंदा वा जिहड़ा बोलचाल का बड़ा उत्ते असर पैंदा वा उदन हस के बोलना ये एक ये भी एक बड़े बड़ा असर आडा सुभाव वेख के वेखो गाहक जो खिचे होंगे तू आ मेरा सुभाव जी मैं टिले तो नहीं खड़ता पर इतने यार दोस्तों मैं जरूर जिन्ना बद हो सकता खड़ते जे तो बड़े बस ये बस होगा जी हाँ जी ये करके होर कोई शख्सियत या किसी बुला चाहते जी होर कोई सोवा उपर सुखा भाजी लै चलिए इन्हों की टेल दे उते सारी कम्यूनिटी दे आंदे ने हां जी वर्कर भी साडे कोल सारी कम्यूनिटी दे हैगे ने है ना तुसीं देखोगे विच ही गोरे भी साडे कोल इत्थे काम करदे ने साडे इत्थे जिहड़े एयरलिट्स करन आउंदे आ लागे इत्थे कॉलेज आ ओह स्टूडेंट भी बहुत आउंदे ने हां जी बहुत बहुत स्टूडेंट हैगे जी ते असीं कोशिश करी ते जिन्नी वध तों वध उहनां दी हैल्प करीए भावें काम दे नाल हो जाए जां किते उहनां दी होर कि तरीके नाल हैल्प होवे तां असीं ऑलवेज ਪਾਲੀ ਹੁੰਦੀ ਹੈ ਜੇ ਕਿਸੇ ਨੂੰ ਗਰੀਬ ਦਾ ਮੂੰਹ ਗੁਰੂ ਦੀ ਗੋਲ ਕੇ ਜੇ ਕਿਸੇ ਨੂੰ ਕੰਮ ਦਿੱਤਾ ਜਾਵੇ ਬੜਾ ਹਾਂਜੀ ਨਹੀਂ ਅਸੀਂ ਕੋਸ਼ਿਸ਼ ਕਰਦੇ ਜੀ ਜਿੰਨੇ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਵੀ ਹੈਲਪ ਕਰ ਸਕੀਏ ਅਸੀਂ ਕਰਦੇ ਹਾਂ ਜੀ ਤੁਸੀਂ ਦੇਖੋ ਸਾਡੇ ਤੁਹਾਨੂੰ ਅੱਗੇ ਕਿਚਨ 'ਚ ਤੁਹਾਡੇ ਹੋਰ ਸਾਰੇ ਜਿਵੇਂ ਤੁਸੀਂ ਦੇਖੋ ਸਾਰੇ ਜਵਾਕ ਆਪਣੇ ਨੇ ਇੱਥੇ ਜੀ ਇਹਨਾਂ ਨੂੰ ਜਿੰਨਾ ਵੱਧ ਤੋਂ ਵੱਧ ਹੁੰਦਾ ਅਸੀਂ ਕਰਦੇ ਹਾਂ ਜੀ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ ਸੋ ਬੇਟਾ ਵਾਹਿ ਖਾਲਸਾ ਵਾਹਿ What your name? My name is Sakshi Modi. Where are you from, India? I am from Rajasthan, Jaipur. Rajasthan, Jaipur. So, साढ़े भी राजस्थान जयपुर का एक लड़का वा साढ़े नाल काम करदा कारक जी करदे आ How long you living in Australia? It's like 3 months only. 3 months. Are you student? Yeah, I'm a student and I'm doing masters in enterprise resource planning system from Victoria University. Very good, very good. So, बहुत वधिया तुसा you study hard if you want your future. You need must hard work, hard study. So, God luck. Thank you. Okay. Thank you. वेख रहे जे कि सत्ता समुद्रां तो पार आण के जिहड़े आ स्टूडेंट आ पढ़ाइया करनिया सौखिया नहीं गिया उधर पढ़ना पर टाइम ते काम करना फिर जाके थोड़ा जा सोना सो ये भी चंगी गल आ मेहनत करनी चाहिए आ मेहनत जी रंग लिया देखो सा बहुत बढ़िया वर्कर ने जी ये शनीश नेपाल तो ने ते तुसी हिंदी भी गल कर सकते हैं भाई जी आपका नाम क्या बोला मेरा नाम सनीश राय है सनीश राय जी आप सिख चैनल को जानते हैं देखा हूँ सर मैं इंडिया पे था पहले आसाम पे तो देखा है सर हम बताते हैं तुम्हारे को नेपाल का बात नेपालगंज जानते हैं
नेपालगंज है। तो नेपालगंज के नजदीक 4 किलोमीटर बन कटुआ गाँव, वहाँ तक तो नहीं पहुँचा सर मैं। हमने उधर एक बहुत बड़ा गुरुद्वारा संतों के सहयोग से बनाया है नेपाल से, ते फरवरी 2018 हमने उसका ओपन किया था, सभी नेपाल का प्रेस आया था, सभी मिनिस्टर लोग आया था, और यदि हम लोग नेपालगंज में आए तो सभी हमें गलवकड़ी में ले रहा था, नेपाली लोग बोल रहा था इतना बड़ा काम किया है। आज ही उधर प्रोजेक्ट हमारा चल रहा है, हम चाहता है बनकटुआ में नेपालगंज के नज़दीक स्कूल बनना, स्कूल का काम भी कर रहा है, तो क्या कहना चाहेंगे सर? वो ये बात है इसकी सर, नेपाल के लिए बहुत अच्छा बात है, क्योंकि नेपाल ऐसा कंट्री है जो उसके डेवलपिंग हो रहा है, तो उसके लिए साथ छः, तो जो आप लोग ने वो काम शुरू किया वो लगता है कि मुझे लगता है कि नेपाल और नेपाली लोग के लिए वो बहुत बड़ा काम है। थैंक यू। सो प्यारे दर्शकों, तुम वेख रहे जे कि किस तरह पंजाबी इतने आके मेहनत करते हैं। वेखो पेड़े वटने, रोटियां बनाया, तंदूर, क्या बातें, तंदूर दी रोटियां। तुहाडा नाम की है भाजी? चैन जी, सुखचैन। सुखचैन, सुचा सिंह जी, केड़ा पिंड इंडिया? चैन जी, केड़ा पिंड इंडिया? ਭੇਵੇ ਤੋਂ ਜੀ, ਭੇਵੇ ਤੋਂ। ਵਾਹ ਜੀ ਵਾਹ, ਭੇਵੇ ਤੋਂ। ਤੇ ਉੱਥੇ ਤੇ ਗੁਰੂਆ ਕਦੀ ਚਾਹ ਨਹੀਂ ਬਣਾਈ ਹੋਣੀ, ਇੱਥੇ ਰੋਟੀਆਂ ਕਿੱਦਾਂ ਸਿੱਖੀਆਂ ਜੀ? ਕਰਨਾ ਪੈਂਦਾ ਜੀ, ਕਰਨਾ ਪੈਂਦਾ, ਕੀ ਕਰੀਏ ਜੀ, ਕੰਮ ਤੇ ਕਰਨਾ ਹੀ ਆ, ਕੰਮ ਤੇ ਬੰਦੇ ਦਾ ਕਰਮ ਆ ਜੀ। ਹਾਂ ਜੀ, ਤੇ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਤੁਸੀਂ ਇੱਥੇ? ਮੈਨੂੰ ਹੋ ਗਿਆ ਜੀ 5 ਸਾਲ ਹੋ ਗਏ ਜੀ ਇੱਥੇ ਬਿੱਲੂ ਜੀ। ਵੈਰੀ ਗੁੱਡ, ਵੈਰੀ ਗੁੱਡ। ਪੜ੍ਹਾਈ ਕਰ ਲਈ ਆ? ਹਾਂਜੀ ਹਾਂਜੀ ਹਾਂਜੀ, ਸਟੱਡੀ ਕਰ ਲਈ। ਤੇ ਨਾਲ ਹੋਰ ਵੀ ਆ, ਵੇਖੋ ਆਪਣਾ ਕੀ ਨਾਮ? ਮੇਰਾ ਨਾਮ ਜਸ਼ਨ ਆ ਜੀ। ਜਸ਼ਨ, ਜਸ਼ਨ ਕਿਹੜਾ ਏਰੀਆ ਇੰਡੀਆ? ਆਪਣਾ ਉੱਤਰਾਖੰਡ ਆ ਭਾਈ। ਉੱਤਰਾਖੰਡ ਜੀ, ਤੇ ਸਟੱਡੀ ਕਰ ਲਈ ਤੁਸੀਂ? ਨਹੀਂ ਨਹੀਂ, ਇੱਥੇ ਮੈਨੂੰ 8 ਮਹੀਨੇ ਹੋਏ ਜੀ, ਮੈਂ ਸਟੂਡੈਂਟ ਬੇਸ ਤੇ ਆ ਇੱਥੇ। ਸਟੂਡੈਂਟ ਬੇਸ ਤੇ? ਹਾਂਜੀ ਹਾਂਜੀ। ਤੇ ਜਾਂਦੇ ਆ ਕਾਲਜ? ਹਾਂਜੀ, ਕਾਲਜ ਵੀ ਜਾਈਦਾ, ਫਿਰ ਇੱਥੇ ਕੰਮ ਵੀ ਆ, ਕਾਲਜ ਤੋਂ ਬਾਅਦ ਫਿਰ ਇੱਥੇ ਕੰਮ ਕਰਨ ਆ ਜਾਈਦਾ। ਬੜਾ ਵਧੀਆ ਜੀ, ਨਾਲੇ ਸਟੱਡੀ ਕਰਦੇ ਆ ਨਾਲੇ ਕੰਮ। ਇਹ ਵੇਖ ਲਓ ਪਿਆਰੇ ਦਰਸ਼ਕੋ, ਇਸ ਵਕਤ ਤੁਹਾਨੂੰ ਸਿੱਖ ਚੈਨਲ ਦੀ ਅੱਖ ਨਾਲ ਨੌਜਵਾਨ ਸਾਰਾ ਵਰਲਡ ਵੇਖ ਰਿਹਾ ਕਿ ਕਿੰਨੀ ਮਿਹਨਤ ਕਰਨੀ ਪੈਂਦੀ ਆ ਬਾਹਰ 7 ਸਮੁੰਦਰਾਂ ਤੋਂ ਪਾਰ ਆਣ ਕੇ। ਵੇਖੋ ਇਹ ਮੁੰਡੇ ਆ ਜਿਨ੍ਹਾਂ ਨੇ ਕਦੀ ਘਰ ਪਾਣੀ ਦਾ ਗਲਾਸ ਆ ਫੜ ਕੇ ਨਹੀਂ ਪੀਤਾ, ਚਾਹ ਨਹੀਂ ਬਣਾਈ, ਇਸ ਵੇਲੇ ਵੇਖੋ ਰੋਟੀਆਂ ਤੰਦੂਰ 'ਤੇ ਲਾਹ ਰਹੇ ਆ। ਕਦ ਲਈ ਗੁਰੂ ਪਿਆਰੇ 7 ਸਮੁੰਦਰਾਂ ਤੋਂ ਪਾਰ ਆਣ ਕੇ ਇਹ ਸਾਰੇ ਕੰਮ ਕਰਨੇ ਪੈਂਦੇ। ਕਾਸ਼ ਅਸੀਂ ਆਪਣੇ ਦੇਸ਼ 'ਚ ਵੀ ਇਹ ਕੰਮ ਕਰੀਏ, ਅਸੀਂ ਕਾਮਯਾਬ ਹਾਂ। ਹੋਰ ਆਰਡਰ ਲੈ ਰਹੇ ਆ ਨੌਜਵਾਨ। ਨੌਜਵਾਨ ਜੀ, ਤੁਹਾਡਾ ਕੀ ਨਾਮ ਆ? ਰੋਹਿਤ ਸਰ। ਰੋਹਿਤ ਕਿਹੜਾ ਏਰੀਆ ਇੰਡੀਆ? ਹੁਸ਼ਿਆਰਪੁਰ ਜੀ। ਹੁਸ਼ਿਆਰਪੁਰ, ਵਾਹ ਵਾਹ। ਅਤੇ ਗੁਰੂ ਆ ਇੱਕ ਸਾਗ ਆਪ ਬਣਾਇਆ ਵਾ? ਹਾਂਜੀ, ਸਭ ਕੁਝ ਫਰੈਸ਼ ਇੱਥੇ ਤਾਜ਼ਾ ਬਣਦਾ ਜੀ। ਵਾਹ ਜੀ ਵਾਹ, ਤੁਸੀਂ ਵੱਡਾ ਕੁੱਕ, ਮੇਨ ਕੁੱਕ ਬਣ ਗਿਆ ਘਰ ਘਰ ਕਦੀ ਜੀ? ਇੱਧਰ ਮੇਨ ਆ ਜੀ ਪਿੱਛੇ। ਤੂੰ ਘਰ ਕਦੀ ਚਾਹ ਵੀ ਨਹੀਂ ਬਣਾਈ ਹੋਣੀ ਉੱਥੇ? ਨਾ ਜੀ, ਇੱਥੇ ਸੜਕ ਪਾਰ ਕਰਕੇ ਘਰ ਜਾਈਦਾ ਜੀ, ਉੱਥੇ ਬਸ ਇੱਕ ਵਾਰ 'ਚ। ਇੰਡੀਆ 'ਚ ਨਹੀਂ ਕੁਛ ਬਣਾਇਆ ਹੋਣਾ ਕਦੀ? ਨਹੀਂ ਜੀ, ਇੱਥੇ ਜਾ ਕੇ ਸਿੱਖ ਸਿੱਖ ਗਿਆ। ਕਿੱਦਾਂ ਸਿੱਖ ਗਿਆ? ਮੈਂ ਸਟੱਡੀ ਵੀ ਕੀਤੀ ਸੀਗੀ ਜੀ ਇੱਥੇ ਹੀ, ਇਸੇ ਕੰਮ ਦੀ। ਵਧੀਆ ਵਧੀਆ ਵਧੀਆ, ਥੈਂਕ ਯੂ। ਸੋ ਤੁਸੀਂ ਨੰਬਰ 2 ਆ, ਅਤੇ ਕਿਉਂਕਿ ਕੁੱਕ ਚੰਗੇ ਹੋਣ ਤਾਂ ਫਿਰ ਵਧੀਆ ਬਾਸਮਤੀ ਚਾਵਲ। ਨੌਜਵਾਨ ਜੀ, ਕੀ ਨਾਂ ਆਪਣਾ? ਅਮਿਤ ਸ਼ਰਮਾ ਜੀ। ਅਮਿਤ ਸ਼ਰਮਾ ਜੀ, ਤੁਹਾਡਾ ਕਿਹੜਾ ਏਰੀਆ ਇੰਡੀਆ? ਆਪਣੇ ਹੁਸ਼ਿਆਰਪੁਰ, ਪੰਜਾਬ ਤੋਂ। ਹੁਸ਼ਿਆਰਪੁਰ, ਕਿੰਨੇ ਸਾਲ ਹੋ ਗਏ ਇੱਥੇ? ਮੈਨੂੰ ਹੋ ਗਏ 2 ਸਾਲ ਹੋ ਗਏ ਜੀ। 2 ਸਾਲ ਹੋ ਗਏ, ਅਤੇ ਸਟੱਡੀ ਕਰ ਰਹੇ ਕਿ ਕਰ ਲਈ ਜੀ? ਨਹੀਂ, PR ਹੀ ਆਏ ਸੀਗੇ ਇੰਡੀਆ ਤੋਂ। PR ਹੀ? ਫਿਰ ਤਾਂ ਬੱਲੇ ਬੱਲੇ ਤੇਰੀ। ਹਾਂਜੀ, ਚਲੋ। ਕਿਸ ਤਰ੍ਹਾਂ ਇੱਥੇ ਸਟੂਡੈਂਟ ਦਾ? ਨਹੀਂ, ਫੈਮਿਲੀ ਸਾਰੀ ਇੱਥੇ ਹੀ ਆ, ਸਟੂਡੈਂਟ ਮੈਂ ਸਟੱਡੀ ਕੀਤੀ ਨਹੀਂ ਆ ਕੇ ਇੱਥੇ। ਅੱਛਾ, ਆਉਂਦੇ ਕੰਮ 'ਤੇ ਲੱਗ ਗਏ ਇੱਥੇ। ਵਧੀਆ ਵਧੀਆ ਵਧੀਆ, ਕਿੱਦਾਂ ਇੰਜੋਏ ਕਰ ਰਹੇ ਕੰਮ? ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਲੱਗਦਾ ਕੰਮ ਕਰਕੇ, ਸਹੀ ਆ। ਓਕੇ ਜੀ, ਥੈਂਕ ਯੂ। ਅਤੇ ਸਾਡੇ ਨਾਲ ਹੈਡ ਕੁੱਕ ਜਿਹੜੇ ਆ ਖੜੇ ਆ। ਨੌਜਵਾਨ, ਤੁਹਾਡਾ ਕੀ ਨਾਮ ਆ? ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਅਮਨ ਹੈ ਜੀ। ਕਿਹੜਾ ਪਿੰਡ ਇੰਡੀਆ? ਆਪਣਾ ਪਿੰਡ ਕੌਲੀ ਹੈ ਜੀ, ਪਟਿਆਲੇ ਤੋਂ। ਵਾਹ ਜੀ ਵਾਹ, ਅਤੇ ਬੜੇ ਤਗੜੇ ਕੁੱਕ ਤੁਸੀਂ ਇੱਥੇ। ਕਿੰਨੇ ਸਾਲ ਹੋ ਗਏ ਆਇਆਂ ਨੂੰ? ਹੋ ਗਏ ਨੇ ਜੀ 8-10 ਸਾਲ ਹੋ ਚੱਲੇ ਨੇ। ਅਤੇ ਸਟੱਡੀ ਲਈ ਆਏ ਸੀ? ਹਾਂਜੀ ਹਾਂਜੀ। ਸਟੱਡੀ ਕਰ ਲਈ ਆ? ਸਟੱਡੀ ਕਰ ਲਈ ਜੀ। ਅਤੇ ਆਹ ਫਿਰ ਕਿੱਦਾਂ ਆਉਂਦੇ ਆ ਸਿਰ ਜਦੋਂ ਪੈ ਜਾਣ, ਨਿਭਾਉਣੀਆਂ ਪੈਂਦੀਆਂ, ਇਹ ਕਿੱਦਾਂ ਸਿੱਖਿਆ ਕੰਮ? ਬਾਜੀ, ਵਕਤ ਨੇ ਸਿਖਾਤਾ ਜੀ ਸਭ ਕੁਛ। ਵੇਖੋ ਕਮਾਲ ਦੀ ਗੱਲ ਹੈ, ਪਿੰਡ ਕਦੀ ਚਾਹ ਨਹੀਂ ਬਣਾਈ ਹੋਣੀ। ਹਾਂਜੀ ਹਾਂਜੀ, ਇੱਥੇ 6 ਕੁੱਕ ਬਣ ਗਏ ਵੱਡੇ ਕੁੱਕ। ਬਿਲਕੁਲ ਜੀ ਬਿਲਕੁਲ। ਇਹ ਕਿੱਥੋਂ ਕਿੰਨਾ ਚਿਰ ਲੱਗਾ ਸਿੱਖਣ ਲੱਗਿਆ? ਲੱਗੇ ਸੀ 5-6 ਸਾਲ ਲੱਗੇ ਸੀ। ਸਟੱਡੀ ਬੇਸ 'ਤੇ ਬੇਸ ਦੀ ਕੀਤੀ ਆ? ਸਟੱਡੀ ਤਾਂ ਹਾਂਜੀ ਬੇਸ ਬੇਸ ਦੀ ਕੀਤੀ ਹੈ। ਅਤੇ ਕੀ ਕਹਿਣਾ ਚਾਹੋਗੇ ਜਿਹੜਾ ਸਟੂਡੈਂਟ, ਉਹਨਾਂ ਬਾਰੇ ਕੀ ਲਾਈਫ? ਕਿਉਂਕਿ ਆਸਟ੍ਰੇਲੀਆ ਦੇ ਵਿੱਚ ਵੈਸੇ ਤਾਂ ਸਾਰੇ ਹੀ ਆ ਪੰਜਾਬੀ ਜਿਹੜਾ ਥੋੜ੍ਹਾ ਜਿਹਾ ਪੜ੍ਹ ਲੈਂਦਾ, ਆਰਲੈਟਸ ਕਰਕੇ ਆਉਂਦਾ, ਮੈਂ ਬਾਹਰ ਜਾਵਾਂ, ਸਟੂਡੈਂਟਾਂ ਦੀ ਇੱਥੇ ਕੀ ਜ਼ਿੰਦਗੀ ਆ ਆਸਟ੍ਰੇਲੀਆ ਦੇ ਵਿੱਚ? ਆਹ ਦੇਖ ਲਓ ਜੀ, ਮੇਰੇ ਸਟੂਡੈਂਟ ਵੀਰੋ, ਆਹ ਆਪਣੀ ਲਾਈਫ ਹੈ। ਕਹਿੰਦੇ ਨੇ ਬਾਹਰ ਆਉਣਾ, ਬਾਹਰ ਆ ਕੇ ਵੀ ਆਪਾਂ ਨੂੰ ਕੰਮ ਕਰਨਾ ਪੈਂਦਾ ਬਈ। ਮੇਨ ਇਹ ਆ ਬਈ, ਬਾਹਰ ਘੁੰਮਣ ਵਾਸਤੇ ਨਹੀਂ, ਬਾਹਰ ਕੰਮ ਕਰਨ ਵਾਸਤੇ। ਉਹੀ ਬੰਦਾ ਬਾਹਰ ਆਵੇ ਜਿਹੜਾ ਇੰਡੀਆ ਕੰਮ ਕਰ ਸਕਦਾ। ਅਤੇ ਆਪਣੇ ਸਿੱਖ ਚੈਨਲ ਦੇ
ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਹਰ ਦੇਸ਼ ਵਿੱਚ ਜਾ ਕੇ ਆਪਣੀ ਐਡ ਕਰਦੇ ਨੇ ਅਤੇ ਬਹੁਤ ਵਧੀਆ ਲੱਗਾ ਇਹਨਾਂ ਨਾਲ ਮਿਲ ਕੇ ਬਾਈ ਸਾਡੀ ਅਰਦਾਸ ਇਹੀ ਹੈ ਸਿੱਖ ਚੈਨਲ ਚੜ੍ਹਦੀ ਕਲਾ 'ਚ ਰਹੇ ਅਤੇ ਦਿਨ ਦੁੱਗਣੀ ਚੌਗਣੀ ਮਿਹਨਤ ਕਰਨ ਜਿੱਦਾਂ ਨੌਜਵਾਨ ਨੇ ਦੱਸਿਆ ਅਤੇ ਕੀ ਕਾਰਨ ਆ ਮੁੰਡੇ ਜਿਹੜੇ ਅੱਜ ਕੱਲ੍ਹ ਉਹ ਵਹੀਰਾਂ ਕੱਥਦੇ ਆ ਗੱਲ ਤੁਹਾਡੀ ਸਹੀ ਆ ਉੱਥੇ ਡੱਕਾ ਦੋਹਰਾ ਨਹੀਂ ਕਰਦੇ ਅਤੇ ਹਰ ਕੋਈ ਕਹਿੰਦਾ ਮੈਂ ਬਾਹਰ ਆ ਜਾਂ ਅਤੇ ਇਹ ਕਿਉਂ ਇੰਨਾ ਕਰੇਜ਼ ਹੋ ਗਿਆ ਵਾ ਉੱਥੇ ਕਿਉਂ ਨਹੀਂ ਕੰਮ ਕਰਦੇ ਮੁੰਡੇ ਭਾਅ ਜੀ ਲੋਕ ਦੇਖਦੇ ਨੇ ਮੰਜ਼ਲਾਂ ਬਾਹਰ ਦੇ ਮੁਲਕ ਪਰ ਇਹ ਚੀਜ਼ਾਂ ਆਪਣੀ ਅਸਲੀਅਤ ਇਹੀ ਚੀਜ਼ ਹੈ ਨਾ ਆਪਾਂ ਕੰਮ ਕਰ ਰਹੇ ਹਾਂ ਇੱਥੇ ਇਹ ਚੀਜ਼ ਤਾਂ ਮਤਲਬ ਦੇਖਣੀ ਚਾਹੀਦੀ ਬੰਦੇ ਨੂੰ ਬਾਹਰ ਇੱਧਰੋਂ ਜਾਂਦੇ ਆ ਕੜੇ ਪਾ ਕੇ ਵੱਡੇ ਵੱਡੇ ਟਾਈਆਂ ਲਾ ਕੇ ਉਦੋਂ ਥੋੜ੍ਹੀ ਪਤਾ ਵੀ ਇੱਥੇ ਪਕੌੜੇ ਬਣਾਉਣ ਡਏ ਆ ਹਾਂਜੀ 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 ਮਿਹਨਤ ਦਾ ਮੁੱਲ ਮਿਲਦਾ ਜੀ ਮੇਨ ਗੱਲ ਆ ਆਪਾਂ ਭਾਈ ਦੇ ਨਾਲ ਜੁੜੇ ਹੋਏ ਹਾਂ ਇਹਨਾਂ ਦੇ ਨਾਲ ਬੜਾ ਤਕੜਾ ਮੈਸੇਜ ਆ ਕਿ ਵੇਖੋ ਇੱਥੇ ਉਹ ਆਵੇ ਜਿਹਨਾਂ ਨੇ ਕੰਮ ਕਰਨਾ ਵਾ ਪੜ੍ਹਾਈ ਵੀ ਕਰਨੀ ਪੈਂਦੀ ਆ ਕੰਮ ਵੀ ਕਰਨੇ ਪੈਂਦੇ ਆ ਖਰਚੇ ਤੋਰਨੇ ਪੈਂਦੇ ਆ ਅਤੇ ਸਟੂਡੈਂਟ ਇਹ ਵੀ ਦੱਸ ਦਿਉ ਇਸ ਵਕਤ ਤੁਹਾਨੂੰ ਸਿੱਖ ਜਾਂਦੀ ਅੱਖ ਨਾਲ ਵਰਲਡ ਵੇਖ ਰਿਹਾ ਇੱਕ ਇੱਕ ਕਮਰੇ 'ਚ ਕਿੰਨੇ ਕਿੰਨੇ ਸਟੂਡੈਂਟ ਰਹਿੰਦੇ ਆ ਇੱਕ ਇੱਕ ਕਮਰੇ ਦੇ ਵਿੱਚ 10-10 12-12 ਸਟੂਡੈਂਟ ਰਹਿੰਦੇ ਨੇ ਜਿਹੜੇ ਇੱਥੇ ਰਹਿ ਰਹੇ ਨੇ ਫੀਸਾਂ ਕੱਢਣੀਆਂ ਬਹੁਤ ਔਖੀਆਂ ਨੇ ਜੀ ਅਤੇ ਕਿੰਨੀ ਕੁ ਫੀਸ ਭਰਨੀ ਪੈਂਦੀ ਆ ਸਾਲ ਦੀ ਜਾਂ ਇਹ ਤਾਂ ਹੁਣ ਭਾਈ ਅੱਡ ਅੱਡ ਡਿਪੈਂਡ ਨੇ ਨਾ ਕੋਰਸਾਂ 'ਤੇ ਡਿਪੈਂਡ ਹੈ ਜੀ ਜਿਵੇਂ ਜਿਹਦਾ ਜਿਹਦਾ ਕੋਰਸ ਹੈ ਉਹ ਅਲੱਗ ਅਲੱਗ ਫੀਸਾਂ ਨੇ ਹਾਂਜੀ ਜੇ ਮਿਹਨਤ ਤੁਸੀਂ ਕਰੋ ਫਿਰ ਕਰ ਸਕਦੇ ਹੋ ਜੇ ਤੁਸੀਂ ਇੰਡੀਆ ਡੱਕਾ ਨਹੀਂ ਤੋੜਿਆ ਫਿਰ ਮੁਸ਼ਕਿਲ ਹੈ ਜੀ ਕੰਮ ਕਰਨ ਵਾਲੇ ਬੰਦੇ ਵਾਸਤੇ ਬਹੁਤ ਰਾਹ ਨੇ ਮੇਰਾ ਖਿਆਲ ਲੱਗਦਾ ਤੂੰ ਉੱਥੇ ਗੁਰੂਆ ਵਾਈ ਚੰਗੀ ਕੀਤੀ ਆ ਗੱਡ ਗਏ ਜੀ ਗੱਡ ਗਏ ਟਰੈਕਟਰ ਟਰੂਟਰ ਚਲਾਇਆ ਪੂਰਾ ਦੱਬ ਗਏ ਜੀ ਇੱਥੇ ਫਿਰ ਪਕੌੜੇ ਵੀ ਤੂੰ ਦੱਬ ਕੇ ਕੱਢ ਰਿਹਾ ਸੋ ਸੁੱਖਾ ਭਾਅ ਜੀ ਬੜੀ ਵਧੀਆ ਤੁਹਾਡੀ ਗੱਲ ਆ ਕਿ ਇੱਥੇ ਹੱਕ ਮਿਲਦਾ ਹਾਂਜੀ ਵੇਖੋ ਹੁਣ ਹੁਣ ਮੁੰਡੇ ਕੰਮ ਕਰ ਰਹੇ ਆ ਤੁਸੀਂ ਇਹਨਾਂ ਦੇ ਬੌਸ ਆ ਤੁਸੀਂ ਇਹਨਾਂ ਨੂੰ ਪੈਸੇ ਵੀ ਖੁੱਲ੍ਹੇ ਦਿੰਦੇ ਆ ਹਾਂਜੀ ਨਹੀਂ ਆਪਾਂ ਪੂਰਾ ਕਿ ਉੱਥੇ ਜਦੋਂ ਬੰਦੇ ਕੰਮ ਕਰਦੇ ਆ ਜਿਹੜੇ ਵੀ ਉੱਥੇ ਕੇ ਚਾਹੇ ਉਹ ਕਿਸਾਨਾਂ ਨਾਲ ਚਾਹੇ ਉਹ ਕਦੇ ਉਹ ਪਿੱਛੇ ਪਿੱਛੇ ਦਿਹਾੜੀਆਂ ਮੰਗਦੇ ਫਿਰਦੇ ਆ ਕਿ ਸਾਨੂੰ ਸਾਡੀ ਦਿਹਾੜੀ ਦੀ ਦਿਹਾੜੀ ਵੀ ਨਹੀਂ ਦਿੰਦੇ ਅਤੇ ਇਹ ਬੰਦੇ ਬੰਦੇ ਡਿਪੈਂਡ ਹੈ ਜੀ ਹੁਣ ਜਿਹੜੀ ਸਾਡੀ ਟੀਮ ਆ ਉਹ ਮੈਨੂੰ ਲੱਗਦਾ ਨਹੀਂ ਕਿ ਵੀ ਮੈਨੂੰ ਇੱਥੇ ਆਉਣ ਦੀ ਲੋੜ ਹੈਗੀ ਆ ਕਿਉਂਕਿ ਸਾਰਾ ਕੰਮ ਸਾਂਭ ਲੈਂਦੇ ਨੇ ਪਰ ਮੈਂ ਤਾਂ ਸਿਰਫ ਇਹਨਾਂ ਦਾ ਇੱਕ ਹੱਲਾਸ਼ੇਰੀ ਦੇਣ ਨੂੰ ਉਹ ਕਰਨ ਨੂੰ ਉਹ ਆ ਜਾਂਦਾ ਪਰ ਮਿਹਨਤ ਕਿਤੇ ਕੰਮ 'ਚ ਇੰਟਰਫੇਅਰ ਨਹੀਂ ਕਰਦਾ ਬਾਕੀ ਰਹੀ ਗੱਲ ਜਿਵੇਂ ਇੱਥੇ ਸਟੂਡੈਂਟ ਵਧੀਆ ਵੀ ਹੈਗੇ ਨੇ ਜਿਹੜੇ ਮਿਹਨਤ ਕਰਦੇ ਨੇ ਇਕੱਲੇ ਇਕੱਲੇ ਘਰ ਲੈ ਕੇ ਵੀ ਰਹਿੰਦੇ ਨੇ ਵਧੀਆ ਗੱਡੀਆਂ ਰੱਖਦੇ ਨੇ ਵਧੀਆ ਸਾਰਾ ਕੁਝ ਕਰਦੇ ਨੇ ਮਿਹਨਤੀ ਲੋਕ ਨੇ ਜਿਹੜੇ ਪਰ ਹੁਣ ਜਿਹੜੇ ਕੰਮ ਘੱਟ ਕਰਦੇ ਨੇ ਖਰਚੇ ਜ਼ਿਆਦਾ ਉਹਨਾਂ ਦੇ ਨੇ ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਬਾਕੀ ਬਹੁਤ ਵਧੀਆ ਮੁਲਕ ਹੈ ਜੀ ਮਿਹਨਤ ਦਾ ਮੁੱਲ ਪੈਂਦਾ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਤਰੱਕੀ ਕਰ ਲਓ 30-35 ਡਿਗਰੀ ਆ ਇਸ ਵਕਤ ਟੈਂਪਰੇਚਰ ਆ ਖੁੱਲ੍ਹੇ ਘਰ ਆ ਵੱਡੇ ਘਰ ਆ ਨੌਕਰੀਆਂ ਮਿਲ ਜਾਂਦੀਆਂ ਵਾ ਕਿ ਇਹ ਇੱਕ ਸ਼ਰਤ ਹੈ ਕਿ ਬੱਚਾ ਪੜ੍ਹਨ ਵਾਲਾ ਹੋਵੇ ਇਹ ਨਹੀਂ ਕਿ ਡੁਪਲੀਕੇਟ ਉੱਥੋਂ ਪੇਪਰ ਬਣਾ ਕੇ ਆ ਜਾਵੇ ਕਿਉਂ ਨੌਜਵਾਨ ਬਿਲਕੁਲ ਸਹੀ ਗੱਲ ਹੈ ਜੀ ਬਿਲਕੁਲ ਜੀ ਮਿਹਨਤ ਕਰਨ ਵਾਲੇ ਵਾਸਤੇ ਬੰਦੇ ਵਾਸਤੇ ਬਹੁਤ ਰਾਹ ਨੇ ਜੀ ਜਿਹੜਾ ਬੰਦਾ ਮਿਹਨਤ ਕਰਦਾ ਜੀ ਹੁਣ ਸਾਡੇ ਭਾਈ ਕੋਲ ਘੱਟੋ ਘੱਟ ਵੀ 40-50 ਬੰਦੇ ਕੰਮ ਕਰਦੇ ਨੇ ਜੀ ਸੁੱਖੇ ਕੋਲ ਹਾਂਜੀ ਹਾਂਜੀ ਇਹਨਾਂ ਦੇ ਹੋਰ ਵੀ ਕੰਮ ਨੇ ਜੀ 30-35 ਬੰਦੇ ਅਸੀਂ ਇੱਥੇ ਸਟਾਫ 'ਚ ਕੰਮ ਕਰ ਰਹੇ ਹਾਂ ਜੀ ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਤੁਸੀਂ ਸ਼ੇਪ ਕੁੱਕ ਜੇ ਅਖੀਰ ਦੇ ਵਿੱਚ ਕਦੇ ਮਿੰਟ ਦੇ ਵਿੱਚ ਤੁਹਾਨੂੰ ਸਿੱਖ ਚੈਨਲ ਦੀ ਅੱਖ ਨਾਲ ਵੇਖਿਆ ਜਾ ਰਿਹਾ ਪੂਰੀ ਦਿਨ ਕੀ ਸੁਨੇਹਾ ਦੇਣਾ ਚਾਹੋਗੇ ਸਟੂਡੈਂਟਾਂ ਨੂੰ ਨੌਜਵਾਨਾਂ ਨੂੰ ਮੇਰੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਕੀ ਸਤਿ ਸ਼੍ਰੀ ਅਕਾਲ ਅਤੇ ਮਿਹਨਤ ਦਾ ਮੁੱਲ ਇਹ ਆ ਬਾਈ ਮਿਹਨਤ ਕਰੋ ਰੱਜ ਕੇ ਜਿੰਨਾ ਮਰਜ਼ੀ ਬੰਦਾ ਮਿਹਨਤ ਕਰੇ ਅਤੇ ਕਦੇ ਵੀ ਹਾਰਦਾ ਨਹੀਂ ਹੈਗਾ ਮਿਹਨਤ ਅਸਲੀ ਫਲ ਹੈ ਮਿਹਨਤ ਹੀ ਸੋ ਬਹੁਤ ਬਹੁਤ ਜਿਹੜਾ ਤੁਹਾਡਾ ਥੈਂਕ ਯੂ ਮਿਹਨਤ ਰੰਗ ਲਿਆਉਂਦੀ ਆ ਸੋ 35-40 ਇੱਥੇ ਵਰਕਰ ਕੰਮ ਕਰ ਰਹੇ ਭਾਈ ਸੁਖਾ ਸਿੰਘ ਦੇ ਬੜਾ ਵੱਡਾ ਰੈਸਟੋਰੈਂਟ ਆ ਵੈਜੀਟੇਰੀਅਨ ਸਮਾਨ ਜਿਹੜਾ ਵਾ ਲੋਕ ਲਾਈਕ ਕਰਦੇ ਇੰਡੀਅਨ ਸੋ ਇੱਥੇ ਹੀ ਇਸ ਸ਼ੋਅ ਦੀ ਜਿਹੜੀ ਆ ਸਮਾਪਤੀ ਕਰਦੇ ਹਾਂ ਮੈਂ ਜਗਤਾਰ ਸਿੰਘ ਨਿੱਜਰ ਨਾ ਅਤੇ ਸੋ ਪਿਆਰੇ ਦਰਸ਼ਕੋ ਜਿੱਥੇ ਪੰਜਾਬੀਆਂ ਨੇ ਮੱਲਾਂ ਮਾਰੀਆਂ ਭਾਅ ਜੀ ਸੁੱਖਾ ਸਿੰਘ ਤੁਹਾਨੂੰ ਪਤਾ ਕਿ ਟੀਮ ਵਰਕ ਤੋਂ ਬਿਨਾਂ ਬੰਦਾ ਕਾਮਯਾਬ ਨਹੀਂ ਹੁੰਦਾ ਹਰ ਖੇਤਰ ਦੇ ਵਿੱਚ ਅਤੇ ਸੋ ਇਹਨਾਂ ਦੇ ਨਾਲ ਭਾਈ ਸਾਹਿਬ ਜਿਹੜੇ ਪਾਰਟਨਰ ਆ ਉਹਨਾਂ ਨਾਲ ਰੂਬਰੂ ਨੇ ਆ ਭਾਅ ਜੀ ਆਪਣਾ ਸ਼ੁਭ ਨਾਮ ਕੀ ਆ ਮੁਕੇਸ਼ ਜੀ ਮੁਕੇਸ਼ ਜੀ ਤੁਹਾਡਾ ਕਿਹੜਾ ਏਰੀਆ ਆ ਇੰਡੀਆ ਮੈਂ ਜੀ ਅੰਬਾਲੇ ਤੋਂ ਜੀ ਭਾਅ ਜੀ ਵਾਹ ਕਿੰਨੇ ਸਾਲ ਹੋ ਗਏ ਇੱਥੇ ਆਇਆ ਇੱਥੇ ਹੋ ਗਏ ਜੀ 16 ਸਾਲ ਹੋ ਗਏ ਜੀ 17 ਸਾਲ ਹੋ ਗਏ 70 ਇਹ ਰੈਸਟੋਰੈਂਟਾਂ ਦੇ ਕੰਮ 'ਚ ਪਿਆ ਕਿੰਨੇ ਸਾਲ ਹੋ ਗਏ ਇਕੱਠੇ ਆਏ ਜੀ ਬਸ ਵਾਹ ਜੀ ਵਾਹ ਜੀ ਸਾਲ ਹੋ ਗਿਆ ਜੀ ਉੱਤੇ ਸਾਲ ਉੱਤੇ ਹੋ ਗਿਆ ਜੀ ਅਤੇ ਇਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਤੁਹਾਡੀ ਜਿਹੜੀ ਭਾਈਵਾਲੀ ਆ ਠੀਕ ਠਾਕ ਨੰਬਰ ਹੀ ਬਾਬੇ ਦੀ ਕਿਰਪਾ ਜੀ ਇਸ ਤੋਂ ਵੱਡੀ ਗੱਲ ਨਹੀਂ ਕਹਿ ਸਕਦੇ ਜੀ ਠੀਕ ਚੱਲ ਰਿਹਾ ਜੀ ਬਿਲਕੁਲ ਅਤੇ ਹੋਰ ਕਿਸ ਤਰ੍ਹਾਂ ਜਿੱਦਾਂ ਇੱਥੇ ਸਟੂਡੈਂਟ ਵੀ ਆਉਂਦੇ ਆ ਸੁੱਖਾ ਭਾਅ ਜੀ ਕਹਿੰਦੇ ਉਹਨਾਂ ਦੀ ਤੁਸੀਂ ਬੜੀ ਹੈਲਪ ਕਰਦੇ ਜੇ ਕਿਉਂਕਿ ਲਾਗੇ ਤੁਹਾਡੇ ਕਾਲਜ ਵੀ ਹੈਗੇ ਆ ਆਇਲਟਸ ਕਰਕੇ ਜਿਹੜੇ ਆਉਂਦੇ ਆ ਅਤੇ ਸਟੂਡੈਂਟਾਂ ਬਾਰੇ ਕੀ ਕਹਿਣਾ ਚਾਹੋਗੇ ਇੱਕਦਮ ਅਸੀਂ ਇਹ ਕਹਿ ਸਕਦੇ ਜੀ ਆਪਾਂ 2002 'ਚ ਆਏ ਸੀ
ਅਤੇ ਨੌਕਰੀ ਲੱਭਣੀ ਕਿੰਨੀ ਔਖੀ ਹੁੰਦੀ ਆ ਸਾਨੂੰ ਪਤਾ ਜੇ ਸਾਡੀ ਕੋਸ਼ਿਸ਼ ਹੁੰਦੀ ਕਿ ਬੰਦਾ ਕੋਈ ਆਵੇ ਜਿਹਦੀ ਅਸੀਂ ਕੋਈ ਹੈਲਪ ਕਰ ਸਕੀਏ ਕਿਸੇ ਵੀ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਸਾਡੀ ਸਾਡੀ ਅਸੀਂ ਇਹ ਕਹਾਂਗੇ ਸਾਡਾ ਧਰਮ ਹੈ ਜੀ ਸਾਡਾ ਫਰਜ਼ ਬਣਦਾ ਹੈਗਾ ਜਿਹੜਾ ਬੰਦਾ ਇੰਡੀਆ ਤੋਂ ਆਉਂਦਾ ਪੰਜਾਬ ਤੋਂ ਆਉਂਦਾ ਯਦੀ ਰੱਬ ਨੇ ਕਿਸੇ ਲਾਇਕ ਬਣਾਇਆ ਹੈ ਅਤੇ ਸਾਡੀ ਉਹ ਹਰ ਪੰਜਾਬੀ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹਰ ਹਿੰਦੁਸਤਾਨੀ ਨੂੰ ਹਰ ਬੰਦੇ ਨੂੰ ਯਦੀ ਕਿਸੇ ਦੀ ਹੈਲਪ ਕਰ ਸਕਦੇ ਹੋ ਕਰ ਲਓ ਜੀ ਕਿਹੜਾ ਬੰਦਾ ਜਿੰਦਗੀ ਕਦ ਫਰਿਸ਼ਤਾ ਬਣ ਕੇ ਮਿਲ ਜਾਏ ਦੁਬਾਰਾ ਕੁਛ ਨਹੀਂ ਪਤਾ ਜੀ ਸੋ ਪਿਆਰੇ ਦਰਸ਼ਕੋ ਮਨੁੱਖਤਾ ਦੀ ਸੇਵਾ ਇਹ ਸਭ ਤੋਂ ਵੱਡਾ ਫਲ ਹੈ ਉਹੀ ਕਰ ਸਕਦਾ ਜਿਹਦੇ ਭਾਗਾਂ ਦੇ ਵਿੱਚ ਹੋਵੇ ਅਤੇ ਬੜਾ ਵਧੀਆ ਅਤੇ ਆਓ ਹੁਣ ਆਪਾਂ ਬਾਹਰ ਲੈ ਕੇ ਜਾਂਦੇ ਹਾਂ ਸੁੱਖਾ ਭਾਅ ਜੀ ਅਤੇ ਵੇਖੋ ਕਿੰਨੀਆਂ ਵਧੀਆ ਮਠਿਆਈਆਂ ਸਮੋਸੇ ਕਿਆ ਬਾਤਾਂ ਇਹ ਭਾਅ ਜੀ ਇਹ ਕੀ ਕਾਰਨ ਸੋ ਪਿਆਰੇ ਦਰਸ਼ਕੋ ਇਹ ਤੁਹਾਨੂੰ ਵਿਖਾ ਲਿਆ ਭਾਅ ਜੀ ਸੁੱਖਾ ਸਿੰਘ ਹੁਣਾਂ ਦਾ ਬਿੱਲੂ ਜਿਹੜਾ ਰੈਸਟੋਰੈਂਟ ਆ ਅਤੇ ਹੁਣ ਭਾਈ ਸੁੱਖਾ ਸਿੰਘ ਜੀ ਅਸੀਂ ਅੱਗੇ ਵੀ ਆਪਾਂ ਜਾਂਦੇ ਹਾਂ ਅਤੇ ਅੱਗੇ ਵੀ ਵਿਖਾਲਦੇ ਹਾਂ ਪਿਆਰੇ ਦਰਸ਼ਕਾਂ ਨੂੰ ਇੱਥੇ ਦਾ ਕੀ ਮਾਹੌਲ ਆ ਅਤੇ ਹਾਂਜੀ ਅਤੇ ਜਿਹੜਾ ਪਿੰਡ ਹੈ ਦੀ ਸੈਰ ਕਰਕੇ ਅਤੇ ਆ ਜਾਓ ਸਾਡੇ ਨਾਲ ਹੀ ਆ ਜਾਓ ਅਤੇ ਆ ਜਾਓ ਕੁਲਵਿੰਦਰ ਸਿੰਘ ਜੀ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ ਹੈ ਕਿ ਔਰ ਜਿਹੜਾ ਆਪਣਾ ਵਿਰਸਾ ਹੈਗਾ ਯੂਨੋ ਸਾਡਾ ਜਿਹੜਾ ਕਲਚਰ ਹੈਗਾ ਦੈਟ ਇਜ਼ ਆਲਸੋ ਬਿਨ ਸੋਰਟ ਆਫ ਸ਼ੋਨ ਹੇਅਰ ਇਨ ਜਿੱਦਾਂ ਹਵੇਲੀ ਹੈਗੀ ਹੈ ਜਾਂ ਹੋਰ ਆ ਯੂਨੋ ਸਮ ਆਫ ਦਾ ਵੈਰੀ ਇੱਥੇ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਯੂਨੋ ਮੇਨਲੀ ਰੈਸਟੋਰੈਂਟਸ ਹੀ ਹੈਗੇ ਨੇ ਅਤੇ ਨਾਲ ਹੀ ਇੰਡੀਅਨ ਗਰੋਸਰੀ ਸ਼ੋਪਸ ਕਾਫੀ ਹੈਗੀਆਂ ਨੇ ਹੁਣ ਨਾਲ ਆਪਣੇ ਦੇਰ ਆਰ ਕੁਆਇਟ ਏ ਫਿਊ ਫੈਸ਼ਨ ਆਊਟਲੈਟਸ ਹੈਗੇ ਨੇ ਜਿੱਥੇ ਕਿ ਤੁਸੀਂ ਯੂ ਕੈਨ ਹੈਵ ਇੰਡੀਅਨ ਗਾਰਮੈਂਟਸ ਦੈਟ ਕਾਇੰਡ ਆਫ ਸਟਾਫ ਸੋ ਦਿਸ ਵੀ ਆਰ ਮੂਵਿੰਗ ਔਨ ਵਨ ਸਾਈਡ ਆਫ ਦ ਸਟਰੀਟ ਐਸ ਯੂ ਕੈਨ ਸੀ ਵੀ ਪ੍ਰੋਬਬਲੀ ਵਿਲ ਬੀ ਕਮਿੰਗ ਔਨ ਦ ਅਦਰ ਸਾਈਡ ਆਫ ਦ ਸਟਰੀਟ ਦੇ ਆਰ ਲੋਟ ਆਫ ਰੈਸਟੋਰੈਂਟ ਸਵੀਟ ਸ਼ੋਪਸ ਔਨ ਦੈਟ ਸਾਈਡ ਆਲਸੋ ਸੋ ਜਿਸ ਤਰ੍ਹਾਂ ਆਈ ਟੋਲਡ ਬਿਫੋਰ ਯੂ ਨੋ ਦੈਟ ਦੇਰ ਆਰ ਸੁਪਰ ਮਾਰਕੀਟਸ ਯੂ ਕੈਨ ਹੈਵ groceries and all those things here yeah ਇਹ ਜਿਹੜਾ ਰੈਸਟੋਰੈਂਟ ਹੈਗਾ ਜੀ ਤਾਜ ਇੰਡੀਅਨ ਸਵੀਟਸ ਐਂਡ ਰੈਸਟੋਰੈਂਟ ਦਿਸ ਇਜ਼ ਦ ਫਸਟ ਰੈਸਟੋਰੈਂਟ ਇਨ ਹੈਰਿਸ ਪਾਰਕ ਔਨ ਦਿਸ ਸਟਰੀਟ ਜਿਹੜਾ ਕਿ ਇੱਥੇ ਖੁੱਲ੍ਹਿਆ ਐਂਡ ਦਿਸ ਕੇਮ ਅਪ ਇਨ ਅਰਲੀ 90s ਇੱਕੋ ਹੀ ਰੈਸਟੋਰੈਂਟ ਹੁੰਦਾ ਸੀਗਾ ਔਰ ਹੁਣ ਤੁਸੀਂ ਦੇਖ ਲਓ ਦੈਟ ਪੂਰੀ ਸਟਰੀਟ ਦੇ ਵਿੱਚ ਡਿਫਰੈਂਟ ਇੰਡੀਅਨ ਕੁਜ਼ੀਨਸ ਜਿਹੜੀਆਂ ਹੈਗੀਆਂ ਉਹ ਰੈਸਟੋਰੈਂਟ ਆ ਗਏ ਨੇ ਅਤੇ ਅੱਜ ਕੱਲ੍ਹ ਬੜੀ ਰੌਣਕ ਹੈਗੀ ਹੈ ਇੱਥੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਹੋਰ ਰੈਸਟੋਰੈਂਟਸ ਵੱਲ ਵੀ ਸੋ ਪਿਆਰੇ ਦਰਸ਼ਕੋ ਅਸੀਂ ਇਹ ਤੁਹਾਨੂੰ ਜਿਹੜਾ ਵਿਖਾ ਲਿਆ ਜਿਸ ਤਰ੍ਹਾਂ ਸੋ ਰੋਡ ਆ ਆਪਣਾ ਬਰੋਡਵੇ ਆ ਸਾਊਥ ਹਾਲ ਦਾ ਇਹ ਬੜਾ ਮਸ਼ਹੂਰ ਬਾਜ਼ਾਰ ਆ ਅਤੇ ਅਸੀਂ ਸੁੱਖਾ ਭਾਅ ਜੀ ਦੇ ਕੋਲੋਂ ਜਿਹੜੇ ਆ ਗਏ ਆ ਇੱਥੇ ਤਾਜ ਸਵੀਟ ਐਂਡ ਰੈਸਟੋਰੈਂਟ ਉਹਨਾਂ ਦੇ ਨਾਲ ਤੁਹਾਨੂੰ ਮਿਲਦੇ ਹਾਂ ਭਾਅ ਜੀ ਤੁਹਾਡਾ ਸ਼ੁਭ ਨਾਮ ਰਮੇਸ਼ ਸ਼ਰਮਾ ਰਮੇਸ਼ ਸ਼ਰਮਾ ਜੀ ਆਪਣਾ ਇੰਡੀਆ ਤੋਂ ਕਿਹੜੀ ਜਗ੍ਹਾ ਦਿੱਲੀ ਤੋਂ ਆਏ ਸੀ ਕਿੰਨੇ ਸਾਲ ਹੋ ਗਏ ਇੱਥੇ ਆਇਆਂ ਨੂੰ 23 ਸਾਲ ਹੋ ਗਏ ਅਤੇ ਆਣ ਕੇ ਇਹੀ ਕੰਮ ਕੀਤਾ ਜਾਂ ਪਹਿਲਾਂ ਦੂਸਰਾ ਹੋਰ ਕੋਈ ਕੰਮ ਕਰਨਾ ਪਿਆ ਪਹਿਲੇ ਥੋੜ੍ਹੇ ਪੜ੍ਹੇ ਲਿਖੇ ਲੋਕ ਜਿਸ ਤਰ੍ਹਾਂ ਪੜ੍ਹੇ ਲਿਖੇ ਲੋਕ ਕੰਮ ਕਰਦੇ ਨੇ ਉਹ ਪਹਿਲੇ ਕੀਤੇ ਫਿਰ ਖਾਣ ਪੀਣ ਦਾ ਸ਼ੌਕ ਸੀ ਫਿਰ ਅਸੀਂ ਸੋਚਿਆ ਇਹੀ ਕੰਮ ਦੇਖ ਲੈਂਦੇ ਹਾਂ ਨਾਲੇ ਵਧੀਆ ਨਾਲੇ ਖਾਓ ਪੀਓ ਨਾਲੇ ਖਵਾ ਲਓ ਆਪਣੇ ਖਾਣ ਵਾਸਤੇ ਖੋਲ੍ਹਿਆ ਸੀ ਪਹਿਲੇ ਤਾਂ ਫਿਰ ਬਾਕੀ ਸਾਰੇ ਲੋਕ ਵੀ ਆ ਗਏ ਮੈਂ ਕਿਹਾ ਚਲੋ ਇਹ ਫਿਰ ਵਧੀਆ ਅਤੇ ਆਈ ਥਿੰਕ ਇਸ 16 ਸਾਲ ਹੋ ਗਏ ਤੁਸੀਂ ਦੇਖੋਗੇ ਉੱਥੇ ਸੈਲੀਬ੍ਰੇਟਿੰਗ 15 ਈਅਰ ਐਸਟੈਬਲਿਸ਼ ਫਰੋਮ 2003 ਵਧੀਆ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਲਾਲੀ ਸਾਹਿਬ ਨੂੰ ਕਿ ਆ ਵੀ ਜ਼ਰੂਰ ਸੈਲੀਬ੍ਰੇਟਿੰਗ ਜਿਹੜਾ 15 ਈਅਰ 2003 ਤੋਂ ਜਿਹੜਾ ਇਹ ਰੈਸਟੋਰੈਂਟ ਇਹਨਾਂ ਨੇ ਖੋਲ੍ਹਿਆ ਅਤੇ ਹਾਂਜੀ ਅਤੇ ਇਹਨਾਂ ਦੇ ਵੀ ਆਪਾਂ ਲਾਲੀ ਸਾਹਿਬ ਨੂੰ ਕਹੂੰਗਾ ਕਿ ਆ ਜਿਹੜੀਆਂ ਸਵੀਟਾਂ ਵਾਂ ਇੱਕ ਮਿੰਟ ਅੰਦਰ ਆਣ ਕੇ ਇਹਨਾਂ ਦਾ ਵੀ ਮਾੜਾ ਜਿਹਾ ਜ਼ਰੂਰ ਵੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਸਵੀਟਾਂ ਵੱਖੋ ਵੱਖਰੀਆਂ ਕਿਆ ਬਾਤਾਂ ਅਤੇ ਇਹ ਭਾਅ ਜੀ ਇਹ ਜਿਹੜਾ ਤੁਹਾਡੇ ਕੋਕਿਆ ਸਪੈਸ਼ਲ ਇੱਥੇ ਬਣਾਉਂਦੇ ਆ ਸਰ ਜੀ ਇਹ ਇੱਥੇ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਹੈ ਪਹਿਲਾਂ ਅਤੇ ਸਾਡੇ 5 ਰੈਸਟੋਰੈਂਟ ਹੈਗੇ ਆ ਅਤੇ ਕੇਟਰਿੰਗ ਦਾ ਕੰਮ ਹੈ ਅਤੇ ਮੇਨ ਵੈਜੀਟੇਰੀਅਨ ਦਾ ਸਾਡਾ ਅਤੇ ਸਾਰੇ ਬਹੁਤ ਤਕਰੀਬਨ ਰਸ਼ ਰਹਿੰਦਾ ਕਿਉਂਕਿ ਵਿਆਹਾਂ ਸ਼ਾਦੀਆਂ ਦੇ ਹੁੰਦੇ ਜੀ ਜੀ ਵਿਆਹਾਂ 'ਤੇ ਸਾਰੀ ਮਿਠਾਈ ਅਤੇ ਆਸਟ੍ਰੇਲੀਆ ਵਾਈਡ ਮਿਠਾਈ ਜਾਂਦੀ ਹੈ ਸਾਡੀ ਅਤੇ ਬਾਕੀ ਕੱਲ੍ਹ ਵੈਲੈਂਟਾਈਨ ਡੇ ਸੀ ਅਤੇ ਬੜਾ ਰਸ਼ ਸੀ ਕੱਲ੍ਹ ਅਤੇ
ਬਾਕੀ ਸਾਡੀ ਆਸਟ੍ਰੇਲੀਆ ਵਾਈਡ ਅਸੀਂ ਕੋਰੀਅਰ ਤੋਂ ਭੇਜਦੇ ਹਾਂ ਜਿੱਥੇ ਵੀ ਵਿਆਹ ਰਿਮੋਟ ਏਰੀਆ 'ਚ ਕਿਧਰੇ ਵੀ ਜਿੱਥੇ ਮਿਠਾਈਆਂ ਨਹੀਂ ਹੁੰਦੀਆਂ ਅਤੇ ਵੀ ਬਿਨ ਹੀਅਰ ਫੋਰ ਆਈ ਥਿੰਕ ਨਾਓ 16 ਈਅਰਸ ਐਜ਼ ਆਈ ਸੈਡ। ਇਹ ਭਾਅ ਜੀ ਗੋਰੇ ਲੋਕ ਵੀ ਜਿਹੜੇ ਆ ਮਿਠਾਈਆਂ ਇਹ ਖਾਂਦੇ ਆਮ ਗੋਰੇ? ਹੁਣ ਅੱਜ ਕੱਲ੍ਹ 30% ਗੋਰੇ ਕਸਟਮਰ ਹੈਗੇ ਅਤੇ 70% ਇੰਡੀਅਨ ਅਤੇ ਅਫਕੋਰਸ ਗੋਰੇ ਵੀ ਲਾਈਕ ਕਰਦੇ ਨੇ ਹੁਣ ਜ਼ਿਆਦਾ ਜਿਸ ਤਰ੍ਹਾਂ ਕ੍ਰਿਸਮਸ ਟਾਈਮ 'ਤੇ ਉਹ ਇੰਡੀਅਨ ਸਵੀਟਸ ਆਪਣੇ ਫਰੈਂਡਸ ਵਗੈਰਾ ਨੂੰ ਦਿੰਦੇ ਨੇ। ਅਤੇ ਇੰਗਲੈਂਡ ਵੀ ਮਾਰ ਦਿੰਦੇ ਫਿਰ ਕਦੀ ਕਦੀ ਕਿ ਨਹੀਂ ਯੂਕੇ? ਹੁਣ ਸਰ ਇੰਗਲੈਂਡ ਤਾਂ ਵੈਸੇ ਇੰਨੀ ਵੱਡੀ ਮਾਰਕੀਟ ਹੈ ਪਰ ਇੱਧਰੋਂ ਹੀ ਫੁਰਸਤ ਨਹੀਂ ਮਿਲੀ ਅਤੇ ਹੁਣ ਆਵਾਂਗੇ ਇੰਗਲੈਂਡ ਵੀ। ਹੁਣ ਤੁਸੀਂ ਚੈਨਲ ਸਾਡਾ ਦਿਖਾਓਗੇ ਆਪਣਾ ਪ੍ਰੋਗਰਾਮ ਇੱਥੇ ਦਾ ਅਤੇ ਆਵਾਂਗੇ ਅਸੀਂ ਚੈਨਲ ਤੁਹਾਡਾ ਵਾ ਪ੍ਰੋਗਰਾਮ ਵੀ ਵਿਖਾ ਲਾਂਗੇ ਅਤੇ ਜਦੋਂ ਤੁਸੀਂ ਆਏ ਤੁਹਾਡਾ ਉੱਥੇ ਵੈਲਕਮ ਵੀ ਕਰਾਂਗੇ ਅਤੇ ਤੁਹਾਨੂੰ ਸਟੂਡੀਓ ਵੀ ਜਿਹੜਾ ਸਿੱਖ ਚੈਨਲ ਦਾ ਉੱਥੇ ਜਿੱਥੋਂ ਸਾਰੇ ਵਰਲਡ ਦੇ ਵਿੱਚ ਬ੍ਰੋਡਕਾਸਟ ਹੁੰਦਾ ਉਹ ਵੀ ਵਿਖਾਲਾਂਗੇ ਅਤੇ ਤੁਹਾਡੀ ਉੱਥੇ ਇੰਟਰਵਿਊ ਵੀ ਕਰਾਂ। ਥੈਂਕ ਯੂ ਜੀ, ਤਾਂ ਤੱਕ ਮੈਂ ਪੰਜਾਬੀ ਵੀ ਸਿੱਖ ਲਾਂਗਾ ਥੋੜ੍ਹੀ ਹੋਰ ਅਤੇ ਤੁਹਾਡੇ ਨਾਲ ਅਸੀਂ ਜਿੰਨੀ ਤੁਹਾਨੂੰ ਪੰਜਾਬੀ ਆਉਂਦੀ ਆ ਉਹ ਉਸ ਹਿਸਾਬ ਦੇ ਨਾਲ ਅਸੀਂ ਸੈੱਟ ਕਰ ਲਾਂਗੇ ਸਰਦਾਰ ਦਵਿੰਦਰ ਸਿੰਘ ਵੱਲ ਨੂੰ, ਉਹ ਵੀ ਤੁਹਾਡੇ ਨੂੰ ਬੜੀ ਵਧੀਆ ਪੰਜਾਬੀ ਬੋਲਦੇ ਆ ਅਤੇ ਬੱਲੇ ਬੱਲੇ ਹੋ ਜੂ। ਚਲੋ ਵਧੀਆ ਜੀ, ਥੈਂਕ ਯੂ ਸੋ ਮੱਚ ਐਂਡ ਵੈਲਕਮ ਅਗੇਨ ਭਾਅ ਜੀ, ਤੁਹਾਡੇ ਨਾਲ ਗੱਲ ਕਰਕੇ ਬੜਾ ਚੰਗਾ ਲੱਗਾ। ਹਾਂਜੀ, ਬਹੁਤ ਬਹੁਤ। ਸੋ ਪਿਆਰੇ ਦਰਸ਼ਕੋ, ਅਸੀਂ ਇਹ ਹੈਰਿਸ ਪਾਰਕ ਤੋਂ ਜਿਹੜਾ ਵੱਖੋ ਵੱਖਰੇ ਰੈਸਟੋਰੈਂਟ ਤੋਂ ਹੁੰਦੇ ਹੋਏ ਹੁਣ ਅਸੀਂ ਆ ਗਏ ਹਵੇਲੀ। ਤੁਸੀਂ ਨਾਂ ਸੁਣ ਕੇ ਬੜਾ ਖੁਸ਼ ਹੋ ਗਏ ਕਿਉਂਕਿ ਜਲੰਧਰ ਅੰਮ੍ਰਿਤਸਰ ਵੀ ਹਵੇਲੀ ਦੀ ਬੱਲੇ ਬੱਲੇ ਆ ਅਤੇ ਹਵੇਲੀ ਦੇ ਮਾਲਕ ਨੂੰ ਮਿਲਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਾਂ ਕੀ? ਸ਼ੁਭ ਰੇਸ਼ਮ ਸਿੰਘ ਜੀ। ਰੇਸ਼ਮ ਸਿੰਘ ਜੀ ਕਿਹੜਾ ਪਿੱਛੋਂ ਏਰੀਆ? ਨਵਾਂ ਸ਼ਹਿਰ। ਵਾਹ ਜੀ ਵਾਹ, ਆੜਾ ਸਿੱਖ ਚੈਨਲ ਖੋਲਿਆ ਵੀ ਨਵਾਂ ਸ਼ਹਿਰ ਦੇ ਲਾਗੇ ਮੁੰਡਾ ਵਿਛੋੜੀ ਦਾ ਜਿਹਨੇ ਖੋਲਿਆ। ਜੋ ਜੀ ਵੈਲਕਮ ਜੀ। ਅਤੇ ਇਹ ਤੁਸੀਂ ਕਿੰਨੇ ਸਾਲ ਹੋ ਗਏ ਇੱਥੇ? ਮੈਨੂੰ 20 ਸਾਲ ਹੋ ਗਏ ਜੀ ਇੱਥੇ ਆਸਟ੍ਰੇਲੀਆ ਆਸਟ੍ਰੇਲੀਆ ਆਏ ਨੂੰ। ਅਤੇ ਕਿਸ ਤਰ੍ਹਾਂ ਇਹ ਤੁਹਾਡੇ ਮਨ ਦੇ ਵਿੱਚ, ਕਿੰਨੇ ਸਾਲ ਹੋ ਗਏ ਇਹਨੂੰ ਖੋਲ੍ਹੇ ਨੂੰ ਹਵੇਲੀ? 10 ਸਾਲ ਹੋ ਗਏ ਜੀ ਇਹਨੂੰ ਖੋਲ੍ਹੇ ਨੂੰ। ਤੁਹਾਡਾ ਨਾਂ ਬੜਾ ਵਧੀਆ ਚੁਣਿਆ ਹਵੇਲੀ, ਕਿਸ ਤਰ੍ਹਾਂ ਇਹ ਤਾਂ? ਬਸ ਜੀ ਇੱਕ ਮਨ ਦੀ ਖੁਆਇਸ਼ ਸੀਗੀ ਕਿ ਖੋਲ੍ਹੀ ਇੱਥੇ ਹਵੇਲੀ ਦਾ, ਉਹਦੇ ਕਰਕੇ ਫਿਰ ਇਹੀ ਖੋਲ੍ਹਿਆ। ਪਹਿਲਾਂ ਇੱਕ ਹੋਰ ਖੋਲ੍ਹਿਆ ਸੀ ਮੈਂ, ਉਹ ਸਿਟੀ 'ਚ ਸੀਗਾ, ਦੈਟਸ ਅ ਸਮਾਲ ਵਨ। ਇਹ ਫਿਰ ਵੱਡਾ ਖੋਲ੍ਹਿਆ ਜੀ ਇੱਥੇ, ਹੁਣ ਹੋਰ ਪਲੈਨ ਹੈ ਇੱਥੋਂ ਵੱਡਾ ਖੋਲ੍ਹਣ ਦਾ। ਵਾਹ ਜੀ ਵਾਹ। ਹਾਂਜੀ, ਤੁਸੀਂ ਸਾਰਾ ਸ਼ੇਪ ਕੁੱਕ ਦਾ ਆਪ ਹੀ ਕੰਮ ਕਰਦੇ? ਹਾਂਜੀ, ਆਪ ਵੀ, ਮੈਂ ਇੱਕ ਹੋਰ ਸ਼ੈਫ ਵੀ ਹੈ ਪਰ ਆਪ ਮੇਨ ਸ਼ੈਫ ਮੈਂ ਆਪ ਰਹਿੰਦਾ ਨਾਲ। ਆਪਣੇ ਹੱਥੀਂ ਆਪਣਾ ਆਪੇ ਕਾਸ ਵਾਰੀਏ। ਸਹੀ ਹੈ। ਤੇ ਸਿੱਖ ਚੈਨਲ ਵਿਨੇ ਹੁੰਦੇ ਆ? ਹਾਂਜੀ। ਕਿਸ ਤਰ੍ਹਾਂ ਲੱਗਦਾ ਸਿੱਖ ਚੈਨਲ? ਬਹੁਤ ਵਧੀਆ ਲੱਗਦਾ ਜੀ। ਤੁਸੀਂ ਵੇਖਦੇ ਹੁਣ ਸਿੱਖ ਚੈਨਲ ਤੁਹਾਡੇ ਕੋਲ ਆ ਗਿਆ, ਕਿਸ ਤਰ੍ਹਾਂ ਲੱਗ ਰਿਹਾ? ਬਹੁਤ ਖੁਸ਼ੀ ਹੈ ਜੀ, ਐਡੀ ਦੂਰੋਂ ਆ ਕੇ ਤੁਸੀਂ ਕਵਰੇਜ ਕਰ ਰਹੇ ਹੋ ਸਾਡੀ, ਵੈਰੀ ਨਾਈਸ। ਹੁਣ ਤੁਸੀਂ ਜ਼ਿਆਦਾ ਸ਼ੇਪ ਕੁੱਕ ਰੱਖ ਲਓ, ਜ਼ਿਆਦਾ ਸਟਾਫ ਰੱਖ ਲਓ, ਕਿਉਂਕਿ ਹੁਣ ਸਿੱਖ ਚੈਨਲ 'ਤੇ ਤੁਹਾਡੀ ਇੰਟਰਵਿਊ ਚੱਲ ਜਾਣੀ ਆ। ਉਹਨਾਂ ਵੇਖਣਾ ਵਾ ਵੀ ਹਰੀਸ ਪਾਰਕ ਜਿਹੜਾ ਵਾ ਸਿਡਨੀ ਦੇ ਲਾਗੇ ਆਸਟ੍ਰੇਲੀਆ, ਉਹ ਚਲੋ ਹਵੇਲੀ ਉੱਥੇ ਚੱਲੀਏ। ਠੀਕ ਹੈ, ਤੋ ਆਓ ਤੁਹਾਡੇ ਅੰਦਰ ਲੈ ਕੇ ਚੱਲੀਏ, ਵੇਖੀਏ ਵੀ। ਵਾਹ ਜੀ ਵਾਹ, ਸਾਜੀ ਮੁਜੀ ਤੁਹਾਂ ਦੇ ਹਵੇਲੀ ਦਾ ਬਣਾਇਆ? ਹਾਂਜੀ, ਪੂਰੀ ਵੈਸੇ ਲੁੱਕ ਦਿੱਤੀ ਹੈ, ਫਰਨੀਚਰ ਸਟੈਚੂ ਵਗੈਰਾ ਸਾਰੇ ਇੰਡੀਆ ਤੋਂ ਆਏ ਹੈ ਸਾਰੇ। ਉੱਥੋਂ ਲਿਆਂਦਾ ਸਾਰਾ ਸਿਸਟਮ? ਹਾਂਜੀ, ਸਾਰਾ ਉੱਥੋਂ ਲਿਆਂਦਾ। ਫਿੱਟ ਕਿੰਨੇ ਕੀਤਾ ਇੱਥੇ? ਇੱਥੇ ਬੰਦੇ ਹੈਗੇ ਲੋਕਲ ਜੀ, ਥੋੜ੍ਹੇ ਆਪਣੇ ਇੰਡੀਅਨ ਹੀ ਆ, ਸਾਰਾ ਉਹਨਾਂ ਕੋਲੋਂ ਫਿੱਟ ਕਰਾਇਆ ਹੈ। ਪਿਆਰੇ ਦਰਸ਼ਕੋ, ਇਹ ਵੇਖ ਲਓ ਕਿ ਕੀ ਕਿੱਡਾ ਵਧੀਆ ਇਹਨਾਂ ਨੇ ਬਣਾਇਆ ਵਾ, ਜਿਹੜਾ ਬੈਠੇ ਆ ਲਾਲਾ ਜੀ ਬੈਠੇ ਆ, ਅਤੇ ਉੱਧਰ ਜਿਹੜਾ ਵਾ ਆਪਣਾ ਪੰਜਾਬੀ ਜਿਹੜੀ ਆ ਜਿਹੜਾ ਉਹ ਚਰਖਾ ਕੱਤ ਰਹੀ ਆ ਬੀਬੀ, ਹੈਂ। ਇੱਕ ਕਹਾਵਤ ਆਵੇ, ਚਰਖਾ ਮੈਂ ਆਪਣਾ ਕੱਤਾਂ ਦੇ ਤੰਦ ਤੇਰਿਆਂ ਦੁੱਖਾਂ ਦੇ ਪਾਵਾਂ, ਕਿਉਂਕਿ ਵਿਛੋੜਾ ਬੜੀ ਤਗੜੀ ਕੀ ਹੁੰਦਾ ਇਹਨਾਂ ਪ੍ਰਦੇਸ਼ਾਂ ਦੇ ਵਿੱਚ। ਬਹੁਤਿਆਂ ਨੇ ਜਿਨ੍ਹਾਂ ਨੇ ਵਿਛੋੜੇ ਝੱਲੇ ਉਹਨਾਂ ਨੂੰ ਪਤਾ ਕਿ ਕੀ ਚੀਜ਼ ਆ ਵਿਛੋੜਾ। ਸੋ ਇਹ ਆਪਣੇ ਸੱਭਿਆਚਾਰ ਦੇ ਨਾਲ ਕਿੱਦਾਂ ਸੱਤਾਂ ਸਮੁੰਦਰਾਂ ਤੋਂ ਪਾਰ ਆਣ ਕੇ ਵੀ ਜਿਹੜੇ ਆ ਇਹਨਾਂ ਨੇ ਆਪਣਾ ਵਿਰਸਾ ਸੰਭਾਲ ਕੇ ਰੱਖਿਆ। ਅਤੇ ਤੁਹਾਡੇ ਕੋਲ ਸਾਰੇ ਕੰਟਰੀਆਂ ਦੇ ਇੱਥੇ ਆਉਂਦੇ ਆ ਕਿ ਜਾਂ ਆਪਣੇ ਇੰਡੀਆ? ਹਾਂਜੀ, ਨਹੀਂ ਮਿਕਸ ਆਉਂਦੇ ਸਾਰੇ ਜੀ, ਸਾਰੇ ਮੋਸਟਲੀ 80% ਇੰਡੀਅਨ ਲਾ ਲਓ, ਬਾਕੀ ਸਾਰੇ ਜਿੱਦਾਂ ਥੋੜ੍ਹੇ ਔਜ਼ੀ ਵੀ ਆ, ਚਾਈਨੀਜ਼ ਵੀ ਆ, ਨੇਪਾਲ ਤੋਂ ਵੀ ਕਾਫੀ ਕਸਟਮਰ ਆਪਣੇ ਹੈਗੇ। ਨੇਪਾਲੀ ਵੀ ਅੱਜ ਕੱਲ੍ਹ ਬਹੁਤ ਆਉਂਦੇ ਆ? ਹਾਂਜੀ, ਕਾਫੀ ਆ। ਅਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਵਕਤ ਤੁਹਾਨੂੰ ਸਿੱਖ ਚੈਨਲ ਦੇ ਥਰੂ ਸਾਰੇ ਵਰਲਡ 'ਚ ਵੇਖਿਆ ਜਾ ਰਿਹਾ? ਬਹੁਤ ਖੁਸ਼ੀ ਹੈ ਜੀ, ਤੁਸੀਂ ਐਡੀ ਦੂਰੋਂ ਆ ਕੇ ਕਵਰੇਜ ਕਰ ਰਹੇ ਹਾਂ, ਸਾਨੂੰ ਵੀ ਖੁਸ਼ੀ ਹੈ ਕਿ ਸਾਡਾ ਵੀ ਰੈਸਟੋਰੈਂਟ ਬਹੁਤ ਬਾਹਰਲੇ ਦੇਸ਼ਾਂ 'ਚ ਜਾਊਗਾ। ਬਿਲਕੁਲ ਬਿਲਕੁਲ।
ते नाले होर भी जिहड़े इत्थे आउंदे उन्हां नूं सिख चैनल बारे दस्या करो ते सिख चैनल की सपोर्ट भी करिया करो क्योंकि ये अपना वर्ल्ड विच वसदियां पंजाबियां दा सिखां दा पहला मीडिया वा। सही है जी, जरूर जरूर जी जरूर। एक आपां होर भी वेखो सरदार साहब भी डांग फड़ के खड़ा खड़ा बापू दा खूंडा ये भी किड्डा जिहड़ा वा सोहना लग रहा वा क्योंकि जदों आपां इदां जाने आ हवेली अमृतसर इस तरह जिहड़े आ उह खूंडा फड़ के बाहर खड़े हुंदे आ ते बड़ा चंगा लगा हवेली रेस्टोरेंट सुन के। सो प्यारे दर्शको ये तुहानूं विखा लिया वा हरी स्पार्क जिहड़ा कि सिडनी तों 15-20 किलोमीटर दूर आ जिस तरह सो रोड आ ब्रोडवे आ ये पंजाबियों के गढ़ पंजाबियों के रेस्टोरेंट पंजाबियों की बल्ले बल्ले। सो किस तरह लगा तुहानूं ये सरदार कुलविंदर सिंह जगराओं ते सरजीत सिंह जगराओं उन्होंने ये बारे दसा उन्होंने भी साढ़े नाल बड़ी हैल्प की है ते सिख चैनल दी बड़ियां सेवावां निभा रहे आ रूमी साहब गुरतेज सिंह मेलबोर्न पुरेवाल दमनजीत सिंह। सो सारी ये साड़ी टीम जिहड़ी आ इत्थे अज पहुँची ही किस तरह तुहानूं ये प्रोग्राम लगा जरूर फीडबैक देना। सो इत्थे समाप्ति करदे आ मैं जगतार सिंह निजर नाल कैमरामैन तलविंदर सिंह लाली सारी सिख दी चैनल दी टीम। वाहिगुरू जी का खालसा वाहिगुरू जी की फतेह।